नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। अमृतसर के कोट रोड पर तड़कसार चार लुटेरों ने एक व्यापारी के घर में लूट की घटना को दिया अंजाम। 1 करोड़ की नकदी, 3 किलो सोना लूट हुए फरार। अमृतसर के थाना रंजीत एवेन्यू में एक रेस्टोरेंट में गोलियां चलाने के मामले में 5 आरोपियों को किया काबू। रिमांड पर लेकर की जाएगी पूछताछ। अंतर्राष्ट्रीय नशा विरोधी दिवस पर पंजाब पुलिस ने राज्य के 10 विभिन्न स्थानों पर ड्रग नष्ट करने के आयोजित किए कार्यक्रम। 83 किलोग्राम हेरोइन, 3,557 किलोग्राम अफीम, 4,50,000 कैप्सूल व नशीली गोलियां की नष्ट। और अब हलचल विस्तार से। अमृतसर में लूटपाट की वारदातें दिन प्रतिदिन बढ़ती ही जा रही हैं, जिसका ताजा मामला तड़कसार कोट रोड पर सामने आया, जहां एक व्यापारी के घर में 4 नकाबपोश लुटेरों द्वारा लूट की वारदात को अंजाम दिया गया। इस संबंध में जानकारी देते हुए पीड़ित परिवार ने बताया कि सुबह 4 नकाबपोश लुटेरे उनके घर की दीवार फांदकर घर में दाखिल हुए और उन्होंने पिस्तौल की नोक पर पूरे परिवार को बंधक बना लिया। बंधक बनाने के बाद लुटेरों ने पूरा 1 घंटा घर में रहकर लूट की वारदात को अंजाम दिया। वे उन्होंने बताया कि लुटेरे 1 करोड़ रुपयों की नकदी, 3 किलो के करीब सोना लूट कर फरार हो गए। वे उन्होंने कहा कि लुटेरे जाते समय उनकी लाइसेंसी रिवॉल्वर भी अपने साथ ले गए। गौरतलब रहे कि अमृतसर का पौश एरिया होने के बावजूद भी इस इलाके में लूट की वारदात को अंजाम दिया गया। इस दौरान परिवार के साथ लुटेरों द्वारा हाथापाई भी की गई, जिस कारण परिवार में डर का माहौल पाया जा रहा है। वही घटना की सूचना मिलते ही पुलिस अधिकारी मौके पर पहुंचे और मामले की जांच शुरू की। पुलिस जांच अधिकारी ने कहा कि वे आसपास लगे सीसीटीवी कैमरे खंगाल रहे हैं, जल्द ही लुटेरों को काबू कर लिया जाएगा। अमृतसर से हलचल के लिए सुनील खोसला की रिपोर्ट। ਅਸੀਂ ਤਾਂ ਸਵੇਰੇ 4:30 ਤਕਰੀਬ ਮੇਰੀ ਵਾਈਫ ਨੇ ਗੇਟ ਖੋਲਿਆ ਅਤੇ ਅੱਗੇ 4 ਬੰਦੇ ਬੈਠੇ ਹੋਏ ਸੀਗੇ, ਲੋਕੇ ਬੈਠੇ ਸੀਗੇ। ਉਹ ਅੰਦਰ ਕੰਧ ਟੱਪ ਕੇ ਆਏ ਸੀ ਅੰਦਰ, ਅਤੇ ਉਹਨਾਂ ਨੇ ਉਸੇ ਉਹਨੂੰ ਉਹਦਾ ਮੂੰਹ ਮਾਂ ਬੰਨ ਕੇ ਉਹਨੂੰ ਅੰਦਰ ਖਿੱਚ ਕੇ ਲੈਂਦਾ ਅਤੇ ਮੇਰੀ ਵੀ ਲੱਤਾਂ ਵੀ ਅਤੇ ਬਾਹਾਂ ਬੰਨ ਦਿੱਤੀਆਂ। ਅਤੇ ਜੋ ਸਮਾਨ ਅੰਦਰ ਪਿਆ ਸੀ, ਕੈਸ਼ ਸੀਗਾ, ਗੋਲਡ ਸੀਗਾ, ਮੇਰਾ ਇੱਕ ਲਾਇਸੈਂਸੀ ਰਿਵਾਲਵਰ ਸੀਗਾ, ਉਹ ਵੀ ਉਹ ਲੁੱਟ ਕੇ ਲੈ ਗਏ। ਅਤੇ ਜੀ ਉਹ ਕਹਿੰਦੇ ਸੀ ਜੇ ਤੁਸੀਂ ਬੋਲੋਗੇ ਤਾਂ ਤੁਹਾਨੂੰ ਜਾਨੋਂ ਮਾਰ ਦਿਆਂਗੇ। 4 ਆਦਮੀ ਸੀਗੇ, ਉਹਨਾਂ ਕੋਲ ਇੱਕ ਰਿਵਾਲਵਰ ਸੀਗਾ, ਪਿਸਟਲ ਸੀਗਾ, ਮੂੰਹ ਉਹਨਾਂ ਨੇ ਆਪਣੇ ਕਵਰ ਕੀਤੇ ਹੋਏ ਸੀਗੇ। ਉਮਰ ਇਹੋ ਹੀ 35 ਤੋਂ 40 ਸਾਲ ਦੇ ਵਿੱਚ ਹੈਗੇ ਸੀ। ਕਿੰਨਾ ਕੁ ਕੈਸ਼ ਲੈ ਗਏ ਨੇ, ਕਿੰਨਾ ਗੋਲਡ ਲੈ ਗਏ? ਹੁਣ ਅੰਦਾਜ਼ਾ ਲਾਉਂਦੇ ਪਏ, ਵੇਖਣੇ ਪਿਆ, ਇਹੋ ਹੀ 2-3 ਕਰੋੜ ਦੇ ਕਰੀਬ ਕੈਸ਼ ਅਤੇ ਨਾਲ ਗੋਲਡ ਹੈਗਾ ਸੀ। ਕੈਸ਼ ਕਿੰਨਾ ਸੀ? 1 ਕਰੋੜ ਦੇ ਕਰੀਬ ਕੈਸ਼ ਸੀਗਾ ਅਤੇ ਬਾਕੀ ਗੋਲਡ ਸੀਗਾ। ਗੋਲਡ ਕਿੰਨਾ ਸੀ? ਹੁਣ ਦੇਖਣੇ ਪਿਆ ਹਿਸਾਬ, ਵੇਖਣੇ ਕੀ ਥੁੱਕ ਤੁੱਕ ਹੀ ਚੁੱਕਿਆ ਉਹਨਾਂ, ਕੀ ਲੈ ਕੇ ਕੱਢ ਕੇ। ਵੀ ਜੇ ਤੁਸੀਂ ਕੋਈ ਕਰੋਗੇ ਤਾਂ ਅਸੀਂ ਤੁਹਾਨੂੰ ਮਾਰ ਦਿਆਂਗੇ, ਜਾਨੋਂ ਮਾਰ ਦਿਆਂਗੇ। ਹਾਂ, ਪਹਿਲੇ ਆਉਂਦਿਆਂ ਉਹਨੇ ਮਾਰਕੁੱਟ ਕੀਤੀ ਹੈ ਅਤੇ ਉਹਨਾਂ ਨੇ ਸਾਡੀਆਂ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ। 4:45 ਦੇ ਵਿੱਚ ਅਸੀਂ ਇੱਕ ਕੋਲ ਦੇਖਿਆ, ਇੱਕ ਕੋਲ ਇੱਕ ਟਕਵਾ ਹੈਗਾ ਸੀਗਾ, ਉਹ ਟਕਵਾ ਇੱਥੇ ਹੀ ਛੱਡ ਗਿਆ, ਉਹ ਪੁਲਿਸ ਲੈ ਗਈ ਹੈ। ਕੋਈ ਰੱਸੀਆਂ ਵਗੈਰਾ ਗਏ ਬੰਨਣ ਵਾਲੀਆਂ, ਪੁਲਿਸ ਆ ਗਈ ਮੌਕੇ 'ਤੇ, ਉਸੇ ਆ ਗਈ। ਕਿੰਨੀ ਦੇਰ ਤੱਕ ਤੁਹਾਡੇ ਘਰ ਵਿੱਚ ਰਹੇ ਨੇ? 1 ਘੰਟਾ ਰਹੇ। ਹਾਂਜੀ, ਤੋੜ ਭੰਨ ਵੀ ਕੀਤੀ? ਹਾਂ, ਤੋੜ ਭੰਨੇ, ਸਾਰੇ ਦਰਾਜ ਦਰੂਜ ਤੋੜ ਭੰਨ ਗਏ,
ਔਰ ਉਹਦੇ 'ਚੋਂ ਕੱਢ ਕੇ ਲੈ ਕੇ ਗਿਆ ਸਭ ਕੁਛ, ਜਿਹੜੀਆਂ ਅਲਮਾਰੀਆਂ ਸੀ ਤੋੜ ਭੰਨ ਗਿਆ ਸਾਰੀਆਂ। ਜਿਸ ਤਰੀਕੇ ਨਾਲ ਆਏ ਅੰਕਲ, ਤੁਹਾਨੂੰ ਲੱਗਦਾ ਵੀ ਕੋਈ ਪਹਿਲਾਂ ਤਾਂ ਉਹਨਾਂ ਨੇ ਕੋਈ ਜਾਣਕਾਰੀ ਹੋਵੇ? ਹੋ ਸਕਦਾ, ਹੁਣ ਅਸੀਂ ਕੀ ਕਹਿ ਸਕਦੇ ਹਾਂ ਇਹਦੇ ਇਸ ਮਾਮਲੇ 'ਚ? ਕੋਈ ਸੀਸੀਟੀਵੀ ਆਈ ਹੈ ਵੀਡੀਓ? ਹਾਂ, ਉਹ ਸਾਰੀਆਂ ਪੁਲਿਸ ਕੋਲ ਹੈਗੀਆਂ। ਆਪਣੇ ਘਰ 'ਚ ਕੋਈ ਲੱਗਾ ਸੀ ਸੀਸੀਟੀਵੀ ਕੈਮਰਾ? ਨਹੀਂ, ਆਪਣੇ ਹੀ ਲੱਗਾ, ਆਮਣੇ ਸਾਹਮਣੇ ਲੱਗੇ ਹੋਏ ਆ, ਉਹ ਸਾਰੇ ਲੈ ਗਏ, ਪੁਲਿਸ ਲੈ ਗਈ। ਸਾਢੇ ਪੰਜ ਗਏ ਨੇ, ਸਾਰਾ ਕੁਛ ਲੈ ਕੇ ਲੁੱਟ ਗਏ। ਸਾਨੂੰ ਪੰਜ ਚਾਰ ਜਣੇ ਸੀ, ਸਾਨੂੰ ਬੰਨ ਤਾਂ ਉਹਨਾਂ ਦੋਵਾਂ ਜਣਿਆਂ ਦੀ। ਇੱਕ ਉਹਨਾਂ ਤੋਂ ਦਾਤਰ ਜਿਹਾ ਫੜਿਆ ਸੀ, ਇੱਕ ਉਹਨਾਂ ਕੋਲ ਪਿਸਤੌਲ ਹੈਗੀ ਸੀ। ਕਹਿੰਦਾ ਬੋਲੋਗੇ ਰੌਲਾ ਪਾਓਗੇ ਤੁਹਾਨੂੰ ਮਾਰ ਦਿਆਂਗੇ। ਹਾਂ, ਕੁੱਟਮਾਰ ਕੀਤੀ ਹੈ, ਅਸੀਂ ਤਾਂ ਬੋਲੇ ਹੀ ਨਹੀਂ। ਫਿਰ ਮੈਂ ਕਹਿੰਦਾ ਬੋਲੋਗੇ ਤਾਂ ਮਾਰ ਦਿਆਂਗੇ ਤੁਹਾਨੂੰ। ਕਹਿੰਦਾ ਜੋ ਕੁਛ ਕਹਿੰਦੇ ਜੋ ਕੁਛ ਗੱਲ ਲੈ ਲਓ, ਸਾਰਾ ਕੁਛ ਇੱਥੇ ਹੀ ਤੁਸੀਂ ਦੇਖ ਲਓ। ਚਾਬੀਆਂ ਨਹੀਂ ਲੱਭੀਆਂ ਤਾਂ ਉਹਨਾਂ ਲੋਕ ਤੋੜਤੇ, ਸਾਰੇ ਤੋੜੇ ਪੈਂਦੇ ਦਰਾਜ ਨੂੰ। ਨਹੀਂ ਰਾਜੇ, ਮੈਂ ਤਾਂ ਵੈਸੇ ਜਿਵੇਂ ਰੋਜ਼ ਦਰਵਾਜ਼ਾ ਖੋਲ੍ਹੀ ਤਾਂ ਉਵੇਂ ਖੋਲ੍ਹਿਆ, ਤਾਂ ਅੱਗੋਂ ਹੀ ਤਾਂ ਮੈਨੂੰ ਉਹਨਾਂ ਫੜ ਲਿਆ। ਪਤਾ ਹੀ ਨਹੀਂ, ਦਿਨ ਚੜ੍ਹਿਆ ਚਾਨਣ ਹੋ ਜਾਂਦਾ ਨਾਲ ਪੌਣੇ ਪੰਜ ਵਜੇ। ਰੋਜ਼ ਉੱਠੀ ਤਾਂ ਇਸੇ ਟਾਈਮ 'ਤੇ, ਕਿੰਨੇ ਵਜੇ ਉੱਠੇ ਸੀ? ਪੌਣੇ ਪੰਜ। ਕੁਛ ਨਹੀਂ, ਮੈਂ ਤਾਂ ਗੇਟ ਖੋਲ੍ਹਿਆ ਸੈਰ ਵਾਸਤੇ, ਬਾਹਰ ਸੌ ਸਹੇਲੀਆਂ ਮੇਰੀਆਂ ਫੋਨ ਕਰੀ ਜਾਣ ਆ ਜਾਓ ਬਾਹਰ, ਅਤੇ ਉਹ ਅੰਦਰ ਮੈਨੂੰ ਕਹਿੰਦੇ ਫੋਨ ਨਹੀਂ ਚੁੱਕਣਾ, ਫੋਨ ਕਰਦਾ ਪਿਆ। ਸਾਨੂੰ ਲੱਗਦਾ ਕੋਈ ਸ਼ੱਕ ਸ਼ੁੱਕ ਵੀ ਉਹਨਾਂ ਨੂੰ ਸਾਰੀ ਜਾਣਕਾਰੀ ਸੀ ਜਾਂ ਮੈਨੂੰ ਕੁਛ? ਕਿੰਨਾ ਕੁ ਸਮਾਨ ਮਾਰਾ ਤੁਹਾਡਾ ਹੋਇਆ ਰਾਜੇ? ਬਹੁਤ ਕੁਛ ਲੈ ਗਏ, ਮੈਂ ਦੱਸ ਨਹੀਂ ਸਕਦੀ ਬੜਾ ਕੁਛ। ਜਿਵੇਂ ਕਿੰਨੀ ਸੀ ਜਿਵੇਲਰੀ? ਵਾਧੂ ਸੀ, ਸੋਨਾ, ਪੈਸੇ ਵੀ ਵਾਧੂ ਲੈ ਗਏ ਨੇ। ਸਰ, ਅੱਜ ਤੁਸੀਂ ਪਹੁੰਚੇ ਹੋ ਇਸ ਜਗ੍ਹਾ ਦੇ ਉੱਤੇ, ਕੀ ਗੱਲ ਹੋਈ ਹੈ, ਵਾਰਦਾਤ ਕੀ ਹੋਈ ਹੈ ਇਸ ਜਗ੍ਹਾ ਦੇ ਉੱਤੇ? ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ, ਬੰਧਕ ਬਣਾਇਆ ਗਿਆ ਘਰ ਦੇ ਵਿੱਚ ਦੋਵਾਂ ਜੀਆਂ ਨੂੰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਸਾਹਮਣੇ ਦੇਖ ਕੇ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ। ਲੁੱਟ ਕਿੰਨੇ ਕੁ ਦੀ ਹੋਈ, ਕੁਛ ਪਤਾ ਚੱਲਿਆ ਜੀ? ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ। ਕਨਫਰਮ ਨਹੀਂ ਹੋ ਰਿਹਾ, ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ? ਇਹ ਵੀ ਕੈਮਰੇ ਖੰਘਾ ਰਹੇ ਹਾਂ, ਤਫਤੀਸ਼ ਜਾਰੀ ਹੈ। ਠੀਕ ਹੈ ਜੀ, ਥੈਂਕ ਯੂ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਕੇ ਦਿਸ਼ਾ ਨਿਰਦੇਸ਼ੋਂ ਪਰ ਗਲਤ ਤੱਤਵੋਂ ਕੇ ਖਿਲਾਫ ਚਲਾਏਗੀ ਮੁਹਿੰਮ ਕੇ ਤਹਿਤ ਥਾਨਾ ਰਣਜੀਤ ਵੈਨਿਊ ਕੀ ਪੁਲਿਸ ਕੋ ਉਸ ਸਮੇਂ ਬੜੀ ਸਫਲਤਾ ਹਾਸਿਲ ਹੋਈ ਜਬ ਗਤ ਦਿਨੋਂ ਇੱਕ ਰੈਸਟੋਰੈਂਟ ਮੇਂ ਗੋਲੀਆਂ ਚਲਾਨੇ ਕੇ ਮਾਮਲੇ ਮੇਂ ਪਾਂਚ ਆਰੋਪੀਓਂ ਕੋ ਕਾਬੂ ਕੀਆ ਗਿਆ। ਇਸ ਸੰਬੰਧ ਮੇਂ ਜਾਣਕਾਰੀ ਦੇਤੇ ਹੋਏ ਥਾਨਾ ਰਣਜੀਤ ਵੈਨਿਊ ਕੇ ਪ੍ਰਭਾਰੀ ਰੋਬਿਨ ਹੰਸ ਨੇ ਬਤਾਇਆ ਕਿ 24 ਜੂਨ ਕੋ ਸ਼ਿਕਾਇਤਕਰਤਾ ਨਵਚੇਤਨ ਸਿੰਘ ਨੇ ਥਾਨਾ ਰਣਜੀਤ ਵੈਨਿਊ ਮੇਂ ਸ਼ਿਕਾਇਤ ਦਰਜ ਕਰਵਾਈ ਥੀ ਕਿ ਵੇ ਆਪਣੇ ਸਾਥੀਓਂ ਕੇ ਸਾਥ ਖਾਣਾ ਖਾਣੇ ਕੇ ਲੀਏ ਅੰਮ੍ਰਿਤਸਰ ਕੇ ਇੱਕ ਰੈਸਟੋਰੈਂਟ ਮੇਂ ਆਇਆ ਥਾ। ਜਬ ਵੇ ਖਾਣਾ ਖਾਕਰ ਰੈਸਟੋਰੈਂਟ ਸੇ ਬਾਹਰ ਆਇਆ ਤੋ ਰੈਸਟੋਰੈਂਟ ਕੇ ਅੰਦਰ ਚਾਰ ਔਰ ਨੌਜਵਾਨ ਖਾਣਾ ਖਾ ਰਹੇ ਥੀ। ਵੇ ਭੀ ਉਨਕੇ ਪਿੱਛੇ ਪਿੱਛੇ ਰੈਸਟੋਰੈਂਟ ਕੇ ਬਾਹਰ ਆ ਗਏ ਔਰ ਉਨਕੇ ਸਾਥ ਗਾਲੀ ਗਲੋਚ ਕਰਨੇ ਲਗੀ। ਇਸ ਦੌਰਾਨ ਉਨ੍ਹੋਂਨੇ ਉਸੇ ਵਹ ਉਸਕੇ ਦੋਸਤੋਂ ਕੋ ਮਾਰਨੇ ਕੀ ਨੀਅਤ ਸੇ 4 ਸੇ 5 ਫਾਇਰ ਵੀ ਕੀਏ, ਜਿਸਕੇ ਬਾਅਦ ਪੁਲਿਸ ਨੇ ਆਰੋਪੀਓਂ ਕੇ ਖਿਲਾਫ਼ ਮਾਮਲਾ ਦਰਜ ਕਰ ਕਾਰਵਾਈ ਕਰਤੇ ਹੋਏ ਆਰੋਪੀਓਂ ਕੋ ਗ੍ਰਿਫਤਾਰ ਕਰ ਲਿਆ। ਉਨ੍ਹੋਂਨੇ ਕਿਹਾ ਕਿ ਆਰੋਪੀਓਂ ਕੋ ਮਾਨਨੀਯ ਅਦਾਲਤ ਮੇਂ ਪੇਸ਼ ਕਰ ਰਿਮਾਂਡ ਪਰ ਲਿਆ ਜਾਏਗਾ, ਤਾਂ ਕਿ ਆਰੋਪੀਓਂ ਸੇ ਵਾਰਦਾਤ ਮੇਂ ਇਸਤੇਮਾਲ ਕੀਆ ਗਿਆ ਰਿਵੋਲਵਰ ਔਰ ਕਾਰ ਬਰਾਮਦ ਕੀਏ ਜਾ ਸਕੇ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਹਾਂਜੀ, 23 ਤਰੀਕ ਦੀ ਰਾਤ ਨੂੰ ਅਰਾਊਂਡ 11:45 ਇੱਕ ਸਾਨੂੰ ਕਾਲ ਰਿਸੀਵ ਹੋਈ ਲੜਕਾ ਨਵਚੇਤਨ ਵੱਲੋਂ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਅਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ। ਕਿਸੇ ਰੈਸਟੋਰੈਂਟ ਦੇ ਵਿੱਚ ਬਹਿ ਕੇ ਖਾਣਾ ਖਾ ਰਹੀ ਸੀ, ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸਬਾਜ਼ੀ ਹੋਈ ਜੋ ਬਾਹਰ ਆ ਕੇ ਇਹਨਾਂ ਦਾ ਹੱਥੋਬਾਈ ਵਿੱਚ ਬਦਲ ਗਈ। ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਕਾ ਸੀ ਵਿਵੇਕ, ਜਿਹਨੂੰ ਬਾਊ ਕਹਿੰਦੇ ਨੇ, ਉਹਨੇ ਫਾਇਰ ਕੀਤੇ ਜੀ। ਇਹ 2 ਫਾਇਰ ਉਹਦੇ ਵੱਲੋਂ ਕੀਤੇ ਗਏ ਕਿ ਜਿਹੜੇ 4 ਲੜਕੇ ਸੀ ਇਹਨਾਂ ਨੇ ਬਾਈ ਨੇਮ FIR ਰਜਿਸਟਰ ਹੋ ਗਈ, 360 25 27 ਚੱਲੀਆਂ।
ਇਹਨਾਂ ਦਾ ਜੀ ਕਾਰਨ ਸੀਗਾ, ਲਾਗੇ ਲਾਗੇ ਟੇਬਲ ਲੱਗੇ ਸੀ ਜਦੋਂ ਖਾਣਾ ਖਾ ਰਹੇ ਸੀ, ਇਹਨਾਂ ਡਰਿੰਕ ਕੀਤੀ ਹੋਈ ਸੀ ਆਪਸ ਦੇ ਵਿੱਚ, ਉਦੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ। ਉਹ ਬਹਿਸ ਤੋਂ ਬਾਅਦ ਇਹ ਜਦੋਂ ਪਾਰਟੀਆਂ ਦੋਨੋਂ ਬਾਹਰ ਜਾਂਦੀਆਂ ਇਹ ਆਪਾਂ ਖੋਲ ਲੈਂਦੇ, ਉਸ ਤੋਂ ਬਾਅਦ ਜਿਹੜਾ ਨਵਚੇ ਵਿਵੇਕ ਆ ਲੜਕਾ, ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਵਚੇ ਦੇ ਉੱਤੇ, ਜਿਹਦੇ ਪੈਰ ਦੇ ਵਿੱਚ ਲੱਗਿਆ। ਵਜ੍ਹਾ ਕੋਈ ਰੰਜਿਸ਼ ਨਹੀਂ ਆ, ਸਿਰਫ਼ ਇੱਕ ਆਪਸ 'ਚ ਝਗੜਾ ਇਹਨਾਂ ਨੇ ਕੀਤਾ, ਫਿਕਰਿੰਗ ਕੀਤੀ ਹੋਈ ਦੋਨੋਂ ਪਾਰਟੀ 'ਚ, ਅਤੇ ਉਹ ਐਸਾ 'ਚ ਕੋਈ ਵਜ੍ਹਾ ਨਹੀਂ, ਕੋਈ ਪੁਰਾਣੀ ਰੰਜਿਸ਼ ਕੋਈ ਨਹੀਂ ਸਰ। ਇਹਦੇ ਕੋਲ ਜਿਹੜਾ ਆਪਾਂ ਰਿਮਾਂਡ ਦੇ ਨਾਲ ਦਿੱਤਾ ਅਤੇ ਇਹਦੇ ਵਿੱਚੋਂ ਜਿਹੜਾ ਬਰਾਮਦ ਕੀਤਾ ਜਾਊਗਾ, ਵੈਸੇ ਤਾਂ ਇਹਨਾਂ ਨੂੰ ਕਿਹਾ ਗਿਆ ਕਿ ਜਿਹੜਾ ਲਾਇਸੈਂਸ ਸੀ ਵੈਪਨ ਸੀਗਾ ਉਹਦੇ ਜਿਹੜਾ ਯੂਜ਼ ਕੀਤਾ ਗਿਆ। ਮੌਕੇ 'ਤੇ ਜਦੋਂ ਸਾਨੂੰ ਕਾਲ ਆਈ, ਆਪਾਂ ਉੱਥੇ ਪਹੁੰਚ ਗਏ ਵਿਦ ਇਨ 5 ਮਿੰਟਸ, ਪਹੁੰਚ ਕੇ ਆਪਾਂ ਉਹਨੂੰ ਲੜਕਾ ਜਿਹੜਾ ਇੱਕ ਲੜਕਾ ਸੀਗਾ ਮੋਹਿਤ, ਜਿਹਨੂੰ ਆਪਾਂ ਉੱਥੇ ਫੜ ਲਿਆ, ਅਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ ਯਾਨੀ ਕਿ ਆਪਾਂ ਰਾਤ, ਕੱਲ੍ਹ ਰਾਤ ਸਾਡੀ ਆਪਣੀ ਟੀਮ ਪਹੁੰਚੀ ਡਲਹੌਜ਼ੀ, ਪਤਾ ਲੱਗਾ ਇਨਫੋਰਮੇਸ਼ਨ ਆਈ ਸੀ ਕਿ ਡਲਹੌਜ਼ੀ ਰਹਿ ਰਹੇ ਆ 3 ਲੜਕੇ, ਅਤੇ ਉਹਨਾਂ ਨੂੰ ਫਿਰ ਆਪਾਂ ਰਾਤੀ ਉੱਥੇ ਟੈਸਟ ਕੀਤਾ ਵਾ। ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ, ਬਾਈ ਨੇਮ 4 ਲੜਕਿਆਂ 'ਤੇ ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ, ਮੋਹਿਤ, ਵਿਵੇਕ ਅਤੇ ਸੰਜੂ ਹੈ, ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ। ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ, ਜਿਹੜਾ ਇਹਨਾਂ ਨੂੰ ਡਲਹੌਜ਼ੀ ਲੈ ਕੇ ਗਿਆ ਸੀਗਾ, ਇਹਨਾਂ 'ਚ ਆਪਸ ਇਹਨਾਂ ਦਾ ਕਜ਼ਨ ਹੀ ਲੱਗਦਾ ਵਾ ਜੋ ਬਾਊ ਹੈ, ਉਹਦਾ ਕਜ਼ਨ ਲੱਗਦਾ, ਅਤੇ ਇਹਨੇ ਉਹਨਾਂ ਨੂੰ ਪਨਾਹ ਦੀ ਡਲਹੌਜ਼ੀ ਲੈ ਕੇ ਜਾ ਕੇ ਇਹਨਾਂ ਨੂੰ ਪਨਾਹ ਦਿੱਤਾ। ਆਪਾਂ ਇਹਨੂੰ ਵੀ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਧਾ ਕਰਕੇ ਜਾਂ ਪਨਾਹ ਦਿੱਤਾ, ਉਹਨੂੰ ਵੀ ਨਾਲ ਅਰੈਸਟ ਕੀਤਾ ਗਿਆ। ਬਿਲਕੁਲ CCTV ਸਾਹਮਣੇ ਆਈ ਆ, ਤੁਹਾਨੂੰ ਪਤਾ ਲੱਗਾ ਕਿਹੜੇ ਲੜਕੇ ਸੀ। ਅਰਾਊਂਡ ਅੱਧਾ ਪੌਣਾ ਘੰਟਾ ਇਹਨਾਂ ਦੇ ਅੰਦਰ ਇਹਨਾਂ ਦਾ ਆਪਸ 'ਚ ਬਹਿਸਬਾਜ਼ੀ ਹੁੰਦੀ ਰਹੀ, ਜੋ ਕਿ ਬਾਹਰ ਆ ਕੇ ਲੜਾਈ ਕੀਤੀ। ਐਸਾ ਕੋਈ ਸਾਹਮਣੇ ਨਹੀਂ ਹੋਈ, ਕੋਈ ਗੱਲ ਨਹੀਂ, ਇਹਨਾਂ ਦੇ ਆਪਸ ਕੋਈ ਪਹਿਲਾਂ ਕੋਈ ਰੰਜਿਸ਼ ਹੋਏ ਆ ਪੁਰਾਣਾ, ਕੋਈ ਇਹਨਾਂ ਦੇ ਇੱਕ ਦੂਜੇ ਨੂੰ ਜਾਣਦੇ ਹੋਣ, ਕੋਈ ਇਹੋ ਜਿਹਾ ਸਾਹਮਣੇ। ਇਹ ਸਟੂਡੈਂਟ ਨੇ ਅਰਾਊਂਡ 30 ਤੋਂ 40-45 ਸਾਲ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੀ ਆ ਏਜ ਹੈ, ਅਤੇ ਆਪਣੇ ਇਹਨਾਂ ਦੇ ਕੰਮ ਹੈਗੇ ਨੇ, ਕੋਈ ਆਪਣੀ ਸਟੱਡੀ ਨਹੀਂ ਕਰਦਾ ਇਹਨਾਂ ਪਿੱਛੇ, ਸਾਰੇ ਆਪਣੇ ਕੰਮ ਕਰਦੇ, ਬਿਜ਼ਨਸ ਕਰਦੇ। ਪਰਚਾ ਕੋਈ ਨਹੀਂ, ਚੰਗੇ ਪਰਿਵਾਰਾਂ ਦੇ ਬੱਚੇ ਨੇ, ਕੋਈ ਐਸਾ 'ਚ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਕੋਈ ਪੁਰਾਣਾ ਨਹੀਂ, ਸਿਰਫ ਇੱਕ ਦੂਜੇ ਨੂੰ ਦੇਖਿਆ ਇਹਨਾਂ ਨੇ, ਕਿਹਾ ਮੈਨੂੰ ਇੱਕ ਗਲਤ ਤਰੀਕੇ ਨਾਲ ਦੇਖਿਆ ਇਹਨੇ, ਕੋਈ ਘੂੜੀ ਵੱਟਦਾ, ਇਸ ਕਰਕੇ ਇਹਨਾਂ ਦਾ ਆਪਸ 'ਚ ਝਗੜਾ। ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਨਹੀਂ ਉਸ ਸੋਲਵ ਕਰਨਾ ਚਾਹੀਦਾ ਵਾ, ਜਿਹੜਾ ਛੋਟੀ ਜਿਹੀ ਗੱਲ ਦੇਖੋ ਕਿ ਤੁਹਾਡਾ ਕੌਣ ਕੀ ਚੰਗੇ ਭਲੇ ਕੋਲ ਪਰਿਵਾਰ ਆ, ਤੁਸੀਂ ਮਿਲੇ ਵੀ ਹੋਣੇ ਪਰਿਵਾਰਾਂ ਨੂੰ, ਬਟ ਦੇਖੋ ਉਹਦੇ ਇੱਕ ਗੁੱਸੇ ਕਰਕੇ ਜਿਹੜਾ ਮਾੜੀ ਨਾਰਾਜ਼ਗੀ ਸੀ, ਉਹ ਬਾਹਰ ਆ ਕੇ ਇਹਨਾਂ ਨੂੰ ਫੈਲ ਦਿੱਤਾ ਗਿਆ। ਮਗਾ ਤੋਂ ਬਾਅਦ ਦੋ ਬੰਦਿਆਂ ਨੂੰ ਆਪਾਂ ਜੇਲ੍ਹ ਛੱਡ ਕੇ ਆਏ, ਬਾਕੀ ਤਿੰਨਾਂ ਨੂੰ ਰਿਮਾਂਡ 'ਤੇ ਲਾਂਗੇ, ਅਤੇ ਆਪਾਂ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਦੀ ਗੱਡੀ ਰਿਕਵਰ ਕਰਾਂਗੇ। ਨਹੀਂ ਕਦੀ ਕੋਈ ਗੱਲ ਨਹੀਂ ਸਰ, ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ, ਕੋਈ ਇਹਨਾਂ ਦੇ ਕੋਈ ਪਰਚਾ ਨਹੀਂ। अंतर्राष्ट्रीय नशा विरोधी दिवस के अवसर पर पंजाब पुलिस ने पंजाब के 10 विभिन्न स्थानों पर ड्रग नष्ट करने का कार्यक्रम आयोजित किया। इस कार्यक्रम के तहत जब्त की गई ड्रग्स को पारदर्शी तरीके से नष्ट किया जाएगा, जिससे 83 किलोग्राम हेरोइन, 3,557 किलोग्राम अफीम और 4,05,000 कैप्सूल व टेबलेट शामिल हैं, जिन्हें मौके पर ही नष्ट किया जाएगा। तो वहीं पुलिस अधिकारी ने बताया कि उन्होंने ड्रग्स के उन्मूलन के लिए प्रवर्तन, पुनर्वास और रोकथाम की व्यापक रणनीति को अपनाया है। मोहल्ला और गांव स्तर पर ड्रग आपूर्ति को नियंत्रित करने के लिए उनकी रणनीति को और भी सख्त किया जा रहा है। वहीं पुलिस ड्रग आपूर्ति श्रृंखला को तोड़ने के लिए फॉरवर्ड और बैकवर्ड लिंक का पता लगा रही है और तस्करों की पहचान कर उनकी संपत्ति जब्त कर रही है। इस अवसर पर उन्होंने कहा कि हम सभी को
ਮਿਲਕਰ ਦ੍ਰਿੜ ਸੰਕਲਪ ਕੇ ਸਾਥ ਡਰੱਗਸ ਕੇ ਖਿਲਾਫ ਲੜਾਈ ਲੜਨੀ ਚਾਹੀਏ। ਅੱਜ ਇੰਟਰਨੈਸ਼ਨਲ ਡੇ ਅਗੇਂਸਟ ਡਰੱਗ ਅਬਿਊਜ਼ ਦੇ ਦਿਹਾੜੇ 'ਤੇ ਪੰਜਾਬ ਪੁਲਿਸ 10 ਵੱਖਰੀ ਵੱਖਰੀ ਥਾਵਾਂ 'ਤੇ ਡਰੱਗ ਡਿਸਪੋਜ਼ਲ ਦੇ ਪ੍ਰੋਗਰਾਮ ਕਰ ਰਹੀ ਹੈ, ਤੋ ਇੱਕ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਸੀਜ਼ਡ ਡਰੱਗਸ ਹੈਗੇ ਉਹਨਾਂ ਨੂੰ ਡਿਸਪੋਜ਼ ਕੀਤਾ ਜਾ ਰਿਹਾ ਹੈ। ਅੱਜ 83 ਕਿਲੋ ਹੀਰੋਇਨ, 3557 ਕਿਲੋ ਅਫੀਮ ਅਤੇ 4.5 ਲੱਖ ਕੈਪਸੂਲ ਅਤੇ ਗੋਲੀਆਂ ਡਿਸਪੋਜ਼ ਆਫ ਕੀਤੀ ਜਾਣਗੀ। ਇਹ ਡਰੱਗਸ ਦੇ ਖਿਲਾਫ ਲੜਾਈ ਦੇ ਵਿੱਚ ਇੱਕ ਟਰਾਂਸਪੇਰੈਂਟ ਵਰਕਿੰਗ ਹੈਗੀ। ਪਿਛਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਹਾਈ ਲੈਵਲ ਰਿਵਿਊ ਮੀਟਿੰਗ ਕਰਕੇ ਜਿਹੜੀ ਡਰੱਗਸ ਦੇ ਅਗੇਂਸਟ ਜੰਗ ਚੱਲ ਰਹੀ ਹੈ ਉਸ ਨੂੰ ਰਿਵਿਊ ਕੀਤਾ, ਸਮੀਖਿਆ ਕੀਤੀ ਅਤੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ, ਜਿਸ ਦੇ ਵਿੱਚ ਟੋਪ ਪ੍ਰਾਇਰਟੀ ਜਿਹੜੇ ਨਸ਼ੇ ਤਸਕਰਾਂ ਦੀ ਪ੍ਰੋਪਰਟੀਜ਼ ਨੂੰ ਸੀਜ਼ ਕਰਨ ਨੂੰ ਦਿੱਤੀ ਗਈ ਹੈ ਅਤੇ ਫੋਰਵਰਡ ਅਤੇ ਬੈਕਵਰਡ ਲਿੰਕੇਜਸ ਦਾ ਪਤਾ ਲਗਾ ਕੇ ਡਰੱਗਸ ਦੇ ਸੋਰਸ ਤੱਕ ਪਹੁੰਚਿਆ ਜਾਊਗਾ ਅਤੇ ਅੱਗੇ ਜਿੱਥੋਂ ਤੱਕ ਇਹ ਡਰੱਗਸ ਪਹੁੰਚਣੇ ਸੀਗੇ ਉਸ ਨੂੰ ਅਨਵੇਲ ਕੀਤਾ ਜਾਊਗਾ। ਅਤੇ ਸਭ ਤੋਂ ਇੰਪੋਰਟੈਂਟ ਮੁੱਖ ਮੰਤਰੀ ਜੀ ਦੇ ਨਿਰਦੇਸ਼ ਹੈਗੇ ਕਿ ਪਿੰਡਾਂ ਅਤੇ ਮੁਹੱਲਿਆਂ ਦੇ ਵਿੱਚ ਪੁਆਇੰਟਸ ਆਫ ਸੇਲ 'ਤੇ ਡਰੱਗਸ ਦੇ ਖਿਲਾਫ ਅੰਕੁਸ਼ ਲਾਇਆ ਜਾਵੇ, ਪ੍ਰਭਾਵੀ ਤਰੀਕੇ ਨਾਲ ਕਾਰਵਾਈ ਕੀਤੀ ਜਾਵੇ। ਤੋ ਇਸ ਲਈ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਦੂਸਰੀ ਡਿਪਾਰਟਮੈਂਟਸ ਦੇ ਨਾਲ PSF ਅਤੇ ਸੈਂਟਰਲ ਏਜੰਸੀਜ਼ ਨਾਲ ਮਿਲ ਕੇ ਇੱਕ ਕੋਆਰਡੀਨੇਟਡ ਤਰੀਕੇ ਨਾਲ ਕੰਮ ਕਰ ਰਹੀ ਹੈ। ਅੱਜ ਦੇ ਦਿਨ ਸਾਨੂੰ ਡਰੱਗਸ ਨੂੰ ਨਾ ਕਰਨੀ ਹੈ, ਸੇ ਨੋ ਟੂ ਡਰੱਗਸ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਕੱਠੇ ਹੋ ਕੇ ਇੱਕ ਜ਼ੋਰਦਾਰ ਐਫਰਟ ਕਰੋ ਤਾਂ ਕਿ ਪੰਜਾਬ ਨੂੰ ਅਸੀਂ ਸਾਰੇ ਨਸ਼ੇ। ਜਲੰਧਰ ਕਮਿਸ਼ਨਰੇਟ ਪੁਲਿਸ ਨੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਕੇ ਨੇਤ੍ਰਿਤਵ ਮੇਂ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮਨਾਇਆ। ਇਸ ਅਵਸਰ ਪਰ ਪੁਲਿਸ ਨੇ ਤਸਕਰੋਂ ਸੇ ਬਰਾਮਦ ਭਾਰੀ ਮਾਤਰਾ ਮੇਂ ਡਰੱਗਸ ਕੋ ਨਸ਼ਟ ਕੀਆ। ਤੋ ਵਹੀਂ ਵਿਵਰਨ ਸਾਂਝਾ ਕਰਤੇ ਹੋਏ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਬਤਾਇਆ ਕਿ ਡਰੱਗਸ ਕੇ ਖਿਲਾਫ ਇਸ ਜੰਗ ਮੇਂ ਪੁਲਿਸ ਨੇ ਕਈ ਮਾਮਲੋਂ ਮੇਂ ਡਰੱਗਸ ਬਰਾਮਦ ਕੀ ਹੈ। ਉਹਨਾਂ ਨੇ ਕਿਹਾ ਕਿ NDPS ਐਕਟ ਕੀ ਧਾਰਾ 52A ਕੇ ਤਹਿਤ ਡਰੱਗਸ ਨਿਪਟਾਨੇ ਵਾਲੀ ਸਮਿਤੀ ਨੇ ਸ਼ਹਿਰ ਮੇਂ ਡਰੱਗਸ ਸੰਪੱਤੀ ਕੋ ਨਸ਼ਟ ਕੀਆ ਔਰ ਜਲੰਧਰ ਕੋ ਨਸ਼ਾ ਮੁਕਤ ਸ਼ਹਿਰ ਬਣਾਨੇ ਕੀ ਆਪਣੀ ਪ੍ਰਤਿਗਿਆ ਕੋ ਦੁਹਰਾਇਆ। ਵੀ ਉਹਨਾਂ ਨੇ ਕਿਹਾ ਕਿ ਡਰੱਗਸ ਸੰਪੱਤੀ ਕੋ ਨਕੋਦਰ ਜਲੰਧਰ ਕੇ ਗਾਓਂ ਬੀਰਹਾ ਮੇਂ ਨਸ਼ਟ ਕੀਆ ਔਰ ਇਸ ਮੇਂ 11 ਮਾਮਲੋਂ ਮੇਂ ਬਰਾਮਦ 933 ਗ੍ਰਾਮ ਹੈਰੋਇਨ ਸ਼ਾਮਿਲ ਥੀ। ਪੁਲਿਸ ਕਮਿਸ਼ਨਰੇਟ ਕੀ ਦ੍ਰਿੜ ਪ੍ਰਤੀਬੱਧਤਾ ਕੋ ਦੁਹਰਾਤੇ ਹੋਏ ਉਹਨਾਂ ਨੇ ਕਿਹਾ ਕਿ ਜ਼ਿਲ੍ਹੇ ਸੇ ਨਸ਼ਾ ਉਨਮੂਲਨ ਕੇ ਲੀਏ ਪੁਲਿਸ ਬਲ ਦੁਆਰਾ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਜਾ ਰਹੀ ਹੈ। ਵੀ ਉਹਨਾਂ ਨੇ ਕਿਹਾ ਕਿ ਇਸ ਮਾਨਵਤਾ ਕੇ ਖਿਲਾਫ਼ ਅਪਰਾਧ ਮੇਂ ਲਿਪਤ ਕੋਈ ਵੀ ਵਿਅਕਤੀ ਚਾਹੇ ਵੇ ਕਿਤਨਾ ਵੀ ਪ੍ਰਭਾਵਸ਼ਾਲੀ ਕਿਉਂ ਨਾ ਹੋ ਪੁਲਿਸ ਕਮਿਸ਼ਨਰੇਟ ਦੁਆਰਾ ਬਖਸ਼ਾ ਨਹੀਂ ਜਾਏਗਾ। ਜਲੰਧਰ ਸੇ ਹਲਚਲ ਕੇ ਲੀਏ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ। आज इंटरनेशनल डे अगेंस्ट ड्रग अब्यूज एंड ड्रग ट्रैफिकिंग है। आज पंजाब वाइड में ड्रग डिस्ट्रक्शन हो रहा है अंडर द गाइडेंस ऑफ ऑनरेबल DGP पंजाब श्री गौरव यादव IPS। एज अ पार्ट ऑफ दिस इन CP जलंधर हम अंडर द सुपरविजन ऑफ श्री स्वपन शर्मा IPS जो CP जलंधर है हम ड्रग डिस्पोजल किए हैं। हम 11 केसेस का ड्रग डिस्पोजल किए हैं जहाँ पे 933 ग्राम्स हेरोइन का डिस्ट्रक्शन हुआ है। ਅੰਮ੍ਰਿਤਸਰ ਮੇਂ ਨਿਹੰਗ ਸਿੰਘ ਜਥੇਬੰਦੀਓਂ ਕੇ ਬਾਣੀ ਮੇਂ ਕੁਛ ਨਿਹੰਗ ਸਿੰਘ ਦੁਆਰਾ ਘੀ ਮੰਡੀ ਵਾਲਮੀਕਿ ਮੰਦਿਰ ਕੇ ਦੁਕਾਨਦਾਰੋਂ ਪਰ ਹਮਲਾ ਕਰ ਉਨਕਾ ਸਮਾਨ ਔਰ ਨਕਦੀ ਲੁੱਟ ਕਰ ਫਰਾਰ ਹੋ ਜਾਣੇ ਕਾ ਮਾਮਲਾ ਸਾਹਮਣੇ ਆਇਆ ਥਾ, ਜਿਸਕੇ ਚਲਤੇ ਵਾਲਮੀਕਿ ਸਮਾਜ ਤਥਾ ਅਨਯ ਜਥੇਬੰਦੀਓਂ ਦੁਆਰਾ ਘੀ ਮੰਡੀ ਕੇ ਬਾਹਰ ਧਰਨਾ ਲਗਾ ਕਰ ਰੋਸ ਪ੍ਰਦਰਸ਼ਨ ਕੀਆ ਗਿਆ, ਜਿਸਕੇ ਬਾਅਦ ਪੁਲਿਸ ਦੁਆਰਾ ਕਾਰਵਾਈ ਕਰਤੇ ਹੋਏ ਪ੍ਰਦਰਸ਼ਨਕਾਰੀਓਂ ਕੋ ਅਪੀਲ ਕਰ ਯੇ ਧਰਨਾ ਉਠਾਇਆ ਗਿਆ। ਇਸ ਮੌਕੇ ਪਰ ਵਾਲਮੀਕਿ ਸਮਾਜ ਕੇ ਨੇਤਾ ਅਮਨ ਨੇ ਮੀਡੀਆ ਕੋ ਜਾਣਕਾਰੀ ਦਿੱਤੇ ਹੋਏ ਬਤਾਇਆ ਕਿ ਜਿਨ ਆਰੋਪੀਆਂ ਦੁਆਰਾ ਉਕਤ ਘਟਨਾ ਕੋ ਅੰਜਾਮ ਦਿਆ ਗਿਆ
पुलिस जल्द से जल्द उन्हें गिरफ्तार कर सलाखों के पीछे भेजी। वही उन्होंने कहा कि पुलिस ने उन्हें आश्वासन दिया है, इसलिए उन्होंने अपना धरना उठा लिया है। तो वहीं ADCP ट्रैफिक हरपाल सिंह ने मीडिया को जानकारी देते हुए बताया कि उन्होंने शिकायत के आधार पर कार्रवाई करते हुए 10 के करीब निहंगों को गिरफ्तार कर लिया है। उन्होंने कहा कि ये वे लोग हैं जो फुटपाथों पर शरदाई व अन्य सामान बेचते थे, जिन्हें फुटपाथों से उठाया गया, जिसके चलते उन्होंने तैश में आकर कुछ दुकानदारों का सामान लूटा और उन पर हमला भी किया। वहीं उन्होंने कहा कि वे किसी को भी पंजाब की अमन शांति भंग नहीं करने देंगे। अमृतसर से हलचल के लिए सुनील खोसला की रिपोर्ट। ना जिरते निहंग सिंह ने आण के हमला किया, तो एक पार्किंग के सामने मार्केट आ जिन्हां दी नजायज़ दुकाना तोड़िया गई, अगां लाइया गई, लोटा खोवां कीतिया गई, उन्हां दे खिलाफ दोषियों के खिलाफ असी एक धरना प्रदर्शन किया। तो प्रशासन ने भरोसा दिता कि उन्हां दोषियों के उत्ते परचे हो गए आ, तो जो बनता इन्हां दा हक आ, जिन्हां दा नुकसान होया वा वो अपना नुकसान भरपूर DC साहब को आपां उन्हां नूं मंग पत्र दे के उन्हां दा नुकसान भरिया जाऊगा। प्रशासन ने आश्वासन दे गया, एक अपील की सी कि शरारती तत्व दोबारा ना कितें इत्थे हमला कर जाण, ते उन्हें वास्ते इत्थे पक्की सिक्योरिटी लाई जाए घ्यो मंडी चौंक ते, जिथे जिथे जिन्हां दीआं वी दुकानां दा नुकसान होया वा उन्हां नूं सिक्योरिटी मुहैया कराई जाए। प्रशासन ने विश्वास दिता वा कि वह भी तुहाडा काम जल्द तो जल्द हो जूगा। बाकी देखो प्रशासन दे कहण दीआं गल्लां वा, अज जे कल नूं फिर किसी भी दुकानदार दे उत्ते हमला होया ते फिर भंडारी पुल दा घराव करांगे, ते फिर पूरा ही जिन्नी भी अपनियां ਵਪਾਰੀ ਵਰਗ ਹੈਗਾ ਵਾ ਉਹਨਾਂ ਨੂੰ ਲੈ ਕੇ ਸੜਕਾਂ 'ਤੇ ਉਤਰਾਂਗੇ। ਦੇਖੋ ਜੀ, ਜਿਸ ਤਰ੍ਹਾਂ ਕੱਲ੍ਹ ਦਾ ਜਿਹੜਾ ਇੰਸੀਡੈਂਟ ਅੰਮ੍ਰਿਤਸਰ ਘਿਓ ਮੰਡੀ ਦੇ ਨਜ਼ਦੀਕ ਵਾਲਮੀਕੀ ਮੰਦਿਰ ਦੀਆਂ ਦੁਕਾਨਾਂ 'ਤੇ ਜਿਹੜਾ ਕੁਝ ਸ਼ਰਾਰਤੀ ਲੋਕਾਂ ਨੇ ਜਿਹੜਾ ਹਮਲਾ ਕੀਤਾ, ਪਰ ਅਸੀਂ ਸਮਾਜ ਨੂੰ ਪੁੱਛਣਾ ਚਾਹੁੰਦੇ ਹਾਂ ਅਤੇ ਪਬਲਿਕ ਨੂੰ ਇਹ ਦੱਸਣਾ ਵੀ ਚਾਹੁੰਦੇ ਹਾਂ ਕਿ ਕਦੀ ਖਾਲਸਾ ਇਸ ਤਰ੍ਹਾਂ ਕਰਦਾ? ਖਾਲਸਾ ਕਦੀ ਇਸ ਤਰ੍ਹਾਂ ਨਹੀਂ ਕਰਦਾ। ਜਿਹੜੇ ਖਾਲਸਾ ਨਿਹੰਗ ਸਿੰਘ ਫੌਜਾਂ ਨੇ ਹਮੇਸ਼ਾ ਗਰੀਬ ਤਬਕੇ ਦੀਆਂ ਜਿਹੜੀ ਆ ਮਦਦ ਕਰਦੇ ਨੇ, ਪਰ ਉਸ ਬਾਣੇ ਦੀ ਆੜ 'ਚ, ਉਸ ਪਵਿੱਤਰ ਬਾਣੇ ਦੀ ਆੜ ਦੇ ਵਿੱਚ ਜਿਹੜੇ ਕੁਝ ਸ਼ਰਾਰਤੀ ਲੋਕ ਜਿਹੜੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਨੇ, ਇਹਨਾਂ ਨੂੰ ਬਾਜ ਜਾਣਾ ਚਾਹੀਦਾ ਅਤੇ ਪ੍ਰਸ਼ਾਸਨ ਨੂੰ ਇਹਨਾਂ 'ਤੇ ਨਕੇਲ ਪਾਉਣੀ ਚਾਹੀਦੀ ਆ। ਅਤੇ ਅੱਜ ਜਿਹੜਾ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਘਿਓ ਮੰਡੀ ਦੇ ਨਜ਼ਦੀਕ ਚੌਂਕ 'ਚ ਵਿੱਚ ਚੱਕਾ ਜਾਮ ਕੀਤਾ ਗਿਆ ਸੀ, ਪਰ ਜਿੱਥੇ ਪੁਲਿਸ ਪ੍ਰਸ਼ਾਸਨ ਦੀ ਜਿੱਥੇ ਅਸੀਂ ਸ਼ਾਬੇਸ਼ੀ ਵੀ ਦਿੰਦੇ ਉਹਨਾਂ ਨੂੰ ਕਿ ਉਹਨਾਂ ਨੇ ਜਿੰਨੇ ਵੀ ਸ਼ਰਾਰਤੀ ਤੱਤ ਵੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਉਹਨਾਂ 'ਤੇ ਪਰਚਾ ਜਿਹੜਾ ਦਰਜ ਕਰਕੇ ਉਹਨਾਂ ਨੂੰ ਹੁਣ ਜੇਲ੍ਹ ਦੀਆਂ ਸਲਾਖਾਂ 'ਚ ਭੇਜ ਰਹੇ ਨੇ ਉਹ, ਅਤੇ ਅਸੀਂ ਪਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਨਕੇਲ ਪਾਈ, ਕਿਉਂਕਿ ਕੱਲ੍ਹ ਦੇ ਇੰਸੀਡੈਂਟ ਤੋਂ ਬਾਅਦ ਅੱਜ ਸਵੇਰੇ ਵੀ ਕੁਝ ਸ਼ਰਾਰਤੀ ਲੋਕ ਬਾਣੇ ਦੀ ਆੜ ਦੇ ਵਿੱਚ ਆਏ ਅਤੇ ਲੋਕਾਂ ਨੂੰ ਧਮਕਾਇਆ ਕਿ ਅਗਰ ਤੁਸੀਂ ਦੁਕਾਨਾਂ ਖੋਲ੍ਹੀਆਂ ਉਹ ਦੁਕਾਨਾਂ ਨੂੰ ਅੱਗ ਲਾ ਦਿੱਤੀ ਜਾਊਗੀ। ਅਤੇ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਜਿਹੜੇ ਕੁਝ ਸ਼ਰਾਰਤੀ ਲੋਕ ਨਿਹੰਗ ਸਿੰਘ ਜਿਹੜੇ ਬਾਣੇ ਦੀ ਆੜ ਦੇ ਵਿੱਚ ਇਸ ਤਰ੍ਹਾਂ ਦੀ ਜਿਹੜਾ ਦੇਸ਼ ਦਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ 'ਤੇ ਤੁਸੀਂ ਵੀ ਆਪਣੇ ਲੈਵਲ 'ਤੇ ਕਾਰਵਾਈ ਕਰਾਓ, ਕਿਉਂਕਿ ਖਾਲਸਾ ਹਮੇਸ਼ਾ ਹੀ ਲੋਕਾਂ ਦੀ ਮਦਦ ਕਰਦਾ ਆ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਖਾਲਸਾ ਨੇ, ਇਹ ਸਿਰਫ ਸ਼ਰਾਰਤੀ ਲੋਕ ਨੇ ਜਿਹੜਾ ਪੰਜਾਬ ਦਾ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਇਹਨਾਂ ਪਬਲਿਕ ਨੂੰ ਵਿਸ਼ਵਾਸ ਦਵਾਉਂਦੇ ਹਾਂ ਕਿ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਹਮੇਸ਼ਾ ਗਰੀਬ ਤਬਕੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਾ ਰਹੇਗਾ। ਜੈ ਵਾਲਮੀਕੀ ਜੀ, ਜੈ ਭੀਮ। ਹਾਂਜੀ, ਅੱਜ ਘਿਓ ਮੰਡੀ ਦੇ ਇਰਦ ਗਿਰਦ ਕਾਫੀ ਦੁਕਾਨਾਂ ਨੇ ਜਿਨ੍ਹਾਂ ਦੇ ਕੱਲ੍ਹ ਨਿਹੰਗ ਸਿੰਘ ਸੀ ਕੁਝ ਸ਼ਰਾਰਤੀ, ਜਿਨ੍ਹਾਂ ਨੇ ਨਿਹੰਗ ਬਾਣੇ ਦੇ ਵਿੱਚ ਆ ਕੇ ਦੁਕਾਨਾਂ ਦੇ ਨਾਲ ਜਿਹੜੇ ਉਹਨਾਂ ਦਾ ਸਮਾਨ ਸਾੜਿਆ ਗਿਆ ਅਤੇ ਉਹਨਾਂ ਦੇ ਗੱਲੇ 'ਚੋਂ ਪੈਸੇ ਚੋਰੀ ਕੀਤੇ ਸੀ, ਖੋਹ ਕੀਤੇ ਸੀ ਉਹਨਾਂ ਦੇ ਉੱਤੇ। ਕੱਲ੍ਹ ਜਿਹੜੀ ਆ ਥਾਣਾ ਬੀੜ ਵਿੱਚ FIR ਦਰਜ ਕਰ ਦਿੱਤੀ ਗਈ ਆ।
ਕੋਤਵਾਲੀ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ ਵਾ ਅਤੇ ਉਹਨਾਂ ਦੇ ਵਿੱਚੋਂ ਜਿਹੜੇ ਮੇਨ ਬੰਦੇ ਸਾਰੇ ਸੀ ਉਹ ਜਿਹੜੇ ਕੱਲ੍ਹ ਦੇ ਅਸੀਂ ਅਰੈਸਟ ਕਰ ਲਏ ਆ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ। ਅੱਜ ਕੁਝ ਬੰਦੇ ਆ ਜਿਨ੍ਹਾਂ ਨੇ ਦੱਸਿਆ ਵੀ ਕੁਝ ਬੰਦੇ ਆਣ ਕੇ ਸੁਲਤਾਨਵਿੰਡ ਵਾਲੇ ਪਾਸੇ ਸਾਡੇ ਕੋਲ ਕੋਈ ਧਮਕੀ ਦੇ ਕੇ ਗਏ ਆ ਜਿਹਦੇ ਸੰਬੰਧੀ ਸਾਡੇ ਐੱਸ ਐੱਚ ਓ ਸਾਹਿਬ ਸੀ ਸੀ ਟੀ ਵੀ ਕੈਮਰੇ ਦੇਖ ਰਹੇ ਆ। ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ 'ਚ ਲੈ ਕੇ ਕਿਸੇ ਨੂੰ ਡਰ ਭੈ ਪੈਦਾ ਕਰਨ ਦੀ ਕੋਸ਼ਿਸ਼ ਕਰੇਗਾ ਉਹਦੇ ਖਿਲਾਫ਼ ਪ੍ਰਸ਼ਾਸਨ ਸਖਤੀ ਨਾਲ ਕਾਰਵਾਈ ਕਰੇਗਾ। ਇਹ ਪੰਜਾਬ ਪੁਲਿਸ ਇਹ ਉਹ ਪੁਲਿਸ ਆ ਜਿਹਨੇ ਐਡਾ ਵੱਡਾ ਅੱਤਵਾਦ ਜਿਹੜਾ ਮੁਕਾਤਾ ਵਾ ਇਹਦੇ ਇਹੋ ਜਿਹੇ ਸ਼ਰਾਰਤੀ ਅਤੇ ਬੰਦੇ ਦੁੱਖੀ 'ਚ ਕੀ ਆ ਇਹਨਾਂ ਨੂੰ ਤਾਂ ਦਸਾਂ ਦਿਨਾਂ 'ਚ ਨਕੇਲ ਪਾ ਦੇਣਗੇ। ਕਿੰਨੇ ਬੰਦਿਆਂ ਨੂੰ ਪਰਚਾ ਕੀਤਾ ਗਿਆ? 10 ਬੰਦੇ ਜੀ, 10 ਬੰਦੇ ਰੈਸਟ। ਟੋਟਲ ਕਿੰਨੇ ਬੰਦੇ ਹੁਣ ਤੱਕ ਪੁਲਿਸ ਨੇ ਅਰੈਸਟ ਕਰ ਲਏ? ਦੱਸੇ ਕਰ ਲਏ ਜੀ, ਜਿੰਨੇ ਬੰਦੇ ਸੀ ਉਹ ਸਾਰੇ ਜਿਹੜਾ ਗਰੁੱਪ ਸੀ ਕੱਲ੍ਹ ਸਾਰੇ ਅਰੈਸਟ ਕਰ ਲਏ। ਸਰ ਇਹਨਾਂ ਦੁਕਾਨਦਾਰਾਂ ਨੂੰ ਸਿਕਿਉਰਿਟੀ ਮੁਹੱਈਆ ਕਰਵਾਈ? ਇਹਨਾਂ ਨੂੰ ਜੀ ਐਸੇ ਵੇਖੋ, ਇਹ ਗੱਲ ਇੱਥੇ ਨਜ਼ਦੀਕ ਬਾਲਮੀਕ ਆਸ਼ਰਮ ਆ ਜਿੱਥੇ ਮਿਸਟਰ ਮੱਟੂ ਜੀ ਨੇ, ਜਿਹੜੇ ਮੱਟੂ ਜੀ ਨੇ ਪਹਿਲਾਂ ਵੀ ਗਲਤ ਅਨਸਰਾਂ ਦੇ ਖਿਲਾਫ਼ ਕਾਫ਼ੀ ਆਵਾਜ਼ ਚੁੱਕੀ ਆ, ਇਹਨੂੰ ਮੁੱਖ ਰੱਖਦਿਆਂ ਹੋਇਆ ਇੱਥੇ ਅਸੀਂ ਲਾਗੇ ਆਪਣੀ ਜਿਹੜੀ ਆ ਐਟਕਾ ਟੀਮ ਜਿਹੜੀ ਆ ਉਹ ਗੱਡੀ ਲਾ ਦਿੱਤੀ ਗਈ ਆ ਅਤੇ ਇਹਨਾਂ ਨੂੰ ਪਹਿਲਾਂ ਇੱਕ ਸਿਕਿਉਰਿਟੀ ਮਿਲੀ ਹੁੰਦੀ ਸੀ ਜਿਹੜੀ ਰਿਵਿਊ ਹੋ ਕੇ ਜਿਹੜੀ ਆ ਇਹਦੀ ਰਿਪੋਰਟ ਗਈ ਆ ਜਿਹੜੀ ਜਲਦੀ ਜਿਹੜੀ ਇਹਨਾਂ ਨੂੰ ਰਿਪੀਟ ਕਰਦੀ ਜਾਏਗੀ। ਸਰ ਜਿਹੜੇ ਆਏ ਸੀ ਬੰਦੇ ਨਿਹੰਗੀ ਗਿਹੀ ਆ ਨਿਹੰਗ ਬਾਣਿਆਂ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਗਏ? ਨਹੀਂ ਜੀ, ਇੱਥੇ ਪਹਿਲਾਂ ਸ਼ਰਦਾਈ ਦੀ ਦੁਕਾਨਾਂ ਲਾਉਂਦੇ ਸੀ, ਕੱਲ੍ਹ ਜਿੰਨੀਆਂ ਜਿਹੜੀਆਂ ਸ਼ਰਦਾਈ ਦੀਆਂ ਦੁਕਾਨਾਂ ਨੇ ਜਾਂ ਜਿਹੜੀਆਂ ਗੈਰ ਕਾਨੂੰਨੀ ਦੁਕਾਨਾਂ ਫੁੱਟਪਾਥਾਂ 'ਤੇ ਲੱਗੀਆਂ ਕੱਲ੍ਹ ਉਠਾ ਦਿੱਤੀਆਂ ਗਈਆਂ ਨੇ, ਉਹ ਬਹਿਲਾੜ ਵਿੱਚ ਆ ਕੇ ਉਹਨਾਂ ਨੇ ਕੱਲ੍ਹ ਇਹਨਾਂ ਦੇ ਬੰਦਿਆਂ ਦੇ ਨਾਲ ਜਿਹੜਾ ਵਾ ਮਿਸਬਿਹੇਵ ਕੀਤਾ। ਸ਼੍ਰੋਮਣੀ ਅਕਾਲੀ ਦਲ ਬਾਦਲ ਸੇ ਕੁਛ ਸਮੇਂ ਪਹਿਲੇ ਅਸਤੀਫਾ ਦੇ ਕਰ ਅਲੱਗ ਹੋਏ ਐਸਜੀਪੀਸੀ ਕੇ ਸਦੱਸਿਆ ਭਾਈ ਮਨਜੀਤ ਸਿੰਘ ਕੀ ਔਰ ਸੇ ਅੰਮ੍ਰਿਤਸਰ ਮੇਂ ਪ੍ਰੈਸ ਵਾਰਤਾ ਕੀ ਗਈ। ਇਸ ਮੌਕੇ ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਪਰ ਬੜੇ ਹਮਲੇ ਕੀਏ ਗਏ। ਉਹਨੇ ਕਿਹਾ ਕਿ ਅਕਾਲੀ ਦਲ ਇਸ ਸਮੇਂ ਦੋ ਫਾੜ ਹੋ ਚੁੱਕੀ ਹੈ ਔਰ ਖਾਲੀ ਦਲ ਹੋ ਚੁੱਕੀ ਹੈ। ਵੀ ਉਹਨਾਂ ਨੇ ਕਿਹਾ ਕਿ 2017 ਕੇ ਬਾਅਦ ਜਬ ਅਕਾਲੀ ਦਲ ਕੋ ਫਾਰਮੇਲੀ ਸ਼ੁਰੂ ਹੋਈ ਥੀ ਉਸ ਸਮੇਂ ਹੀ ਸ਼੍ਰੋਮਣੀ ਅਕਾਲੀ ਦਲ ਕੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋ ਨੈਤਿਕਤਾ ਕੇ ਆਧਾਰ ਪਰ ਅਸਤੀਫਾ ਦੇ ਦੇਣਾ ਚਾਹੀਏ ਥਾ, ਲੇਕਿਨ ਸੁਖਬੀਰ ਬਾਦਲ ਕੀ ਔਰ ਸੇ ਅਸਤੀਫਾ ਨਹੀਂ ਦਿਆ ਗਿਆ। ਵਹੀਂ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਮੇਂ ਆਪਣੇ ਕਾਰਜਕਰਤਾਓਂ ਔਰ ਨੇਤਾਓਂ ਕੇ ਇਲਾਵਾ ਆਪਣੇ ਪੀਏ ਤੱਕ ਕੀ ਬਾਤ ਨਹੀਂ ਸੁਣਤੀ, ਜਿਸ ਕਾਰਨ ਅਕਾਲੀ ਦਲ ਖਤਮ ਹੋਤਾ ਜਾ ਰਹਾ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਮੁੱਦਾ ਜਿਹੜਾ ਨਵਾਂ ਆਗਾਜ਼ ਕੀਤਾ ਜਾ ਰਿਹਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਆਪਣੇ ਸਿਧਾਂਤ ਤੋਂ ਥੜ ਗਿਆ ਔਰ ਕੁਰਬਾਨੀ ਵਾਲੇ, ਜੇਲ੍ਹਾਂ ਵਾਲੇ, ਪੰਥ ਲਈ ਮਰ ਮਿਟਣ ਵਾਲੇ ਲੋਕਾਂ ਦੇ ਇਹ ਸਿਧਾਂਤ 'ਤੇ ਅਕਾਲੀ ਦਲ ਜਿਹੜਾ ਖੜ੍ਹਾ ਸੀ, ਜਿਹੜਾ 103 ਸਾਲ ਪੁਰਾਣਾ ਸੀ। ਲੇਕਿਨ ਮੌਜੂਦਾ ਟਾਈਮ 'ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਇਹ ਉਹਨਾਂ ਸਿੱਖੀ ਸਿਧਾਂਤਾਂ ਤੋਂ ਪਰੇ ਚਲੇ ਗਏ ਔਰ ਸਿੱਖੀ ਸਿਧਾਂਤਾਂ ਨੂੰ ਤਿਲਾਂਜਲੀ ਜਿਹੜੀ ਸੀ ਦਿੱਤੀ। ਸੋ ਨਵੇਂ ਤੌਰ 'ਤੇ ਅਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਹੋ ਗਿਆ ਔਰ ਉਹਦੇ 'ਚੋਂ ਤਕਰੀਬਨ ਅਕਾਲੀ ਦਲ ਦੀ ਰੂਹ ਜਿਹੜੀ ਆ ਉਹ ਮਰ ਚੁੱਕੀ ਆ। ਉਸ ਰੂਹ ਨੂੰ ਦੁਬਾਰਾ ਜ਼ਿੰਦਾ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਿਹੜਾ ਹੈ ਇਹ ਸਾਰੀ ਲੀਡਰਸ਼ਿਪ ਜਿਹੜੀ ਸੀ ਉਹਨਾਂ ਨੇ ਕਿਹਾ ਵੀ ਉੱਥੇ ਅਕਾਲ ਤਖਤ ਸਾਹਿਬ 'ਤੇ ਜਾਵਾਂਗੇ। ਉਹਨਾਂ ਕਿਹਾ ਜੇ ਗਲਤੀਆਂ ਹੋਈਆਂ ਨੇ, ਭਾਵੇਂ ਗਲਤੀਆਂ ਜਿਹੜੀਆਂ ਨੇ ਹੋ ਸਕਦਾ ਜ਼ਿੰਮੇਵਾਰ ਤੋਂ ਹੋਈਆਂ ਹੋਣ, ਪ੍ਰਧਾਨ ਤੋਂ ਹੋਈਆਂ ਹੋਣ, ਲੇਕਿਨ ਉਹ ਕੋਈ ਤਾਂ ਅਸੀਂ ਵੀ ਬੈਠੇ ਸੀ ਅਤੇ ਸਾਡੇ ਅਸੀਂ ਉਹ ਮੌਕੇ 'ਤੇ ਬੋਲਣਾ ਚਾਹੀਦਾ, ਅਸੀਂ ਬੋਲੇ ਨਹੀਂ। ਜਿੱਦਾਂ ਚੰਦੂ ਮਾਜਰਾ ਸਾਹਿਬ ਸੀ, ਰੱਖੜਾ ਸਾਹਿਬ ਸੀ, ਮਲੂਕਾ ਸਾਹਿਬ ਸੀ, ਸੋ ਉਹਦੇ ਵਾਸਤੇ 1 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਗਏ। ਇਹ ਗੱਲ ਕਹਿਣੀ ਹੈ ਕਿ ਜਾਣੇ ਅਣਜਾਣੇ ਜਿਹੜੀ ਗਲਤੀ ਹੋਈਆਂ ਨੇ ਅਸੀਂ ਬੋਲੇ ਨਹੀਂ ਗਏ, ਸਾਨੂੰ ਵੀ ਸਜ਼ਾ ਜਿਹੜੀ ਇੱਥੇ ਲਾਈ ਜਾਵੇ। ਕੌਣ ਆਏਗਾ? ਇਹ ਸਾਰਾ ਹੀ ਜਿਹੜਾ ਕੱਲ੍ਹ ਇਕੱਠੇ ਹੋਏ ਸੀ ਨਾ, ਸਾਰਾ ਬਹੁਤ ਵੱਡੀ ਗਿਣਤੀ 'ਚ ਸੀ। ਨਹੀਂ,
ਉਹਨਾਂ ਨੇ ਉਹਨਾਂ ਤੋਂ ਬਗੈਰ ਜਿਹੜੇ ਨੇ ਉਹ ਤਾਂ ਆਉਣਾ ਹੁੰਦਾ, ਸਗੋਂ ਉਹਨਾਂ ਨੂੰ ਅੱਜ ਤੋਂ ਪਹਿਲਾਂ ਕਹਿੰਦੇ ਰਹੇ, ਅੱਜ ਤੋਂ 5-4 ਸਾਲ ਪਹਿਲਾਂ ਵੀ ਕਹਿੰਦੇ ਰਹੇ ਵੀ ਅਕਾਲ ਤਖ਼ਤ ਸਾਹਿਬ 'ਤੇ ਮਾਫ਼ੀ ਮੰਗਣੀ ਚਾਹੀਦੀ, ਲੇਕਿਨ ਉਹ ਆਏ ਨਹੀਂ ਗਏ। ਅਕਾਲੀ ਦਲ ਦੇ ਖਾਲੀ ਹੋਣ ਦਾ ਮੁੱਖ ਕਾਰਨ ਕੀ ਮੰਨਦੇ ਹੋ? ਤੁਸੀਂ ਵੀ ਅਕਾਲੀ ਦਲ 'ਚ ਰਹੇ ਹੋ ਬਹੁਤ ਦੇਰ, ਅੱਜ ਵੀ ਅਕਾਲੀ ਦਲ 'ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਹੋ। ਇੱਕ ਡਿਕਟੇਟਰਸ਼ਿਪ ਆ ਗਈ ਅਕਾਲੀ ਦਲ 'ਚ, ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਸੀ ਰਹਿ ਗਿਆ। ਔਰ ਅਕਾਲੀ ਦਲ ਜਿਹੜਾ ਸੀ ਇਹ ਸਿੱਖੀ ਅਸੂਲਾਂ 'ਤੇ ਖੜ੍ਹਾ ਸੀ, ਸਿੱਖੀ ਸਿਧਾਂਤਾਂ 'ਤੇ ਖੜ੍ਹਾ ਸੀ, ਔਰ ਇਹਦੀ ਜਿਹੜੀ ਹੈਗੀ ਆ ਸਿਰਜਣਾ ਜਿਹੜੀ ਸੀ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਕੀਤੀ ਗਈ ਸੀ, ਲੇਕਿਨ ਧਰਮ ਦੇ ਉੱਤੇ ਜਿਹੜੀ ਆ ਰਾਜਨੀਤੀ ਹਾਵੀ ਹੋ ਗਈ ਸੀ। ਔਰ ਧਰਮ ਉੱਪਰ ਚਾਹੀਦਾ ਸੀ ਕਿਉਂਕਿ ਸਾਡਾ ਪੀਰੀ ਪੀਰੀ ਦਾ ਸਿਧਾਂਤ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਦਿੱਤਾ ਸੀ, ਲੇਕਿਨ ਰਾਜਨੀਤੀ ਥੱਲੇ ਰਹਿ ਗਈ ਅਤੇ ਧਰਮ ਜਿਹੜਾ ਸੀ ਉੱਪਰ ਰਹਿ ਗਿਆ। ਔਰ ਅਕਾਲੀ ਦਲ ਜਿਹੜਾ ਇਹ ਅਰਿਸਟੋਕਰੇਟ ਹੋ ਗਿਆ ਔਰ 7-star ਹੋਟਲਾਂ 'ਚ ਠਹਿਰਨ ਲੱਗ ਪਿਆ। ਔਰ ਅਕਾਲੀ ਦਲ ਜਿਹੜਾ ਸੀ ਉਹ ਸਿੱਖੀ ਸਿਧਾਂਤ ਨੂੰ ਪਰਨਾਏ ਹੋਏ ਲੋਕਾਂ ਦਾ ਇੱਕ ਸਮੂਹ ਸੀ ਔਰ ਪੰਜਾਬ ਦੀ ਅਤੇ ਸਿੱਖਾਂ ਦੀ ਇਹ ਆਵਾਜ਼ ਸੀਗੀ। ਔਰ ਅਕਾਲੀ ਦਲ ਜਿੱਥੇ ਧਰਮ ਨੂੰ ਨਾਲ ਲੈ ਕੇ ਚੱਲਦਾ ਸੀ ਉੱਥੇ ਨਾਲ ਨਾਲ ਕਿਸਾਨੀ ਦੇ ਮੁੱਦੇ ਸੀ ਸਾਡੇ, ਜਿਹੜੇ ਕਿਸਾਨੀ ਨੂੰ ਜਵਾਨੀ ਨੂੰ ਔਰ ਉਹ ਸਾਰੇ ਮੁੱਦੇ ਜਿਹੜੇ ਸੀ ਸ਼੍ਰੋਮਣੀ ਅਕਾਲੀ ਦਲ ਛੱਡ ਗਿਆ। ਜਿਸ ਤਰ੍ਹਾਂ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀ ਅਤੇ ਅਕਾਲੀ ਦਲ ਨੇ ਪਹਿਲਾਂ ਵਿਰੋਧ ਕਰਤਾ, ਜੇ ਜ਼ੋਰ ਪਿਆ ਤਾਂ ਅਕਾਲੀ ਦਲ ਦੇ ਹੱਕ 'ਚ ਹੋ ਗਿਆ, ਫਿਰ ਅਸਤੀਫਾ। ਇਹ ਨਹੀਂ ਗੱਲ, ਅਕਾਲੀ ਦਲ ਦੀ ਇੱਕ ਆਪਣੀ ਪੋਲਿਸੀ ਸੀ ਔਰ ਅਕਾਲੀ ਦਲ ਦਾ ਇੱਕ ਆਪਣਾ ਸਿਧਾਂਤ ਸੀ। ਉਹ ਸਿਧਾਂਤ ਨੂੰ ਜਦੋਂ ਅਕਾਲੀ ਦਲ ਛੱਡ ਗਿਆ ਅਤੇ ਅਕਾਲੀ ਦਲ ਜਿਹੜਾ ਸੀ ਉਹ ਵਾਰ ਵਾਰ ਹਾਰ ਹੁੰਦੀ ਰਹੀ ਵਾਰ ਵਾਰ। ਹੁਣ ਹਾਲਾਤ 'ਤੇ ਵਰਕਰੇ ਮੰਗ ਕਰਦੇ ਆ ਪੰਜਾਬ ਦੇ ਲੋਕ ਵੀ ਇਹ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਆ ਔਰ ਅਕਾਲੀ ਦਲ ਦਾ ਸਾਰਾ ਢਾਂਚਾ, ਅਕਾਲੀ ਦਲ ਦਾ ਪ੍ਰਧਾਨ ਇਹ ਨਵੇਂ ਸਿਰੇ ਤੋਂ ਚੁਣਿਆ ਜਾਣਾ ਚਾਹੀਦਾ, ਜਿਹੜਾ ਸਿੱਖੀ ਸਿਧਾਂਤਾਂ ਨੂੰ ਪਰਨਾਇਆ ਹੋਵੇ ਉਹ ਬਣਨਾ। ਸ਼੍ਰੀ ਇੱਛਾਧਾਰੀ ਮੰਦਿਰ ਅੱਡਾ ਰਾਏਪੁਰ ਬੱਲਾ ਪਠਾਨਕੋਟ ਰੋਡ ਚਾਰਾਂਧਮੀ 14ਵਾਂ ਵਾਰਸ਼ਿਕ ਸ਼੍ਰੀ ਅਮਰਨਾਥ ਯਾਤਰਾ ਭੰਡਾਰੇ ਕਾ ਆਯੋਜਨ ਕੀਆ ਗਿਆ। ਇਸ ਮੌਕੇ ਪਰ ਸੁਬਹੇ ਸਰਵ ਪ੍ਰਥਮ ਸ਼ਿਵ ਵਿਵਾਹ ਕਾ ਆਯੋਜਨ ਕੀਆ ਗਿਆ, ਜਿਸ ਮੇਂ ਸ਼ਿਵ ਜੰਗਮੋਨੀ ਸ਼ਿਵ ਵਿਵਾਹ ਕੀ ਮਹਿਮਾ ਕਾ ਗੁਣਗਾਨ ਕਰ ਉਪਸਥਿਤ ਭਕਤੋਂ ਕੋ ਮੰਤਰ ਮੁਕਤ ਕਰ ਦਿਆ, ਜਿਸਕੇ ਬਾਅਦ ਲੰਗਰ ਕਾ ਸ਼ੁਭਾਰੰਭ ਕੀਆ ਗਿਆ, ਜਿਸਕਾ ਸ਼ੁਭਾਰੰਭ ਪੂਰਵ ਵਿਧਾਇਕ ਰਜਿੰਦਰ ਪੇਰੀ ਔਰ ਹਿੰਦ ਕ੍ਰਾਂਤੀ ਦਲ ਕੇ ਨੇਤਾ ਮਨੋਜ ਨੰਨਾ ਨੇ ਵਿਸ਼ੇਸ਼ ਰੂਪ ਸੇ ਉਪਸਥਿਤ ਹੋਕਰ ਕੀਆ। ਇਸ ਮੌਕੇ ਪਰ ਭਗਵਾਨ ਦਾਸ ਸ਼ਰਮਾ, ਰਾਜੇਂਦਰ ਸ਼ਰਮਾ, ਨਰੇਸ਼ ਸ਼ਰਮਾ, ਅਸ਼ੋਕ ਸ਼ਰਮਾ, ਮਿੰਟੂ ਮਹਿਤਾ, ਵਿਜੇ ਮਹਾਜਨ, ਰਾਜੂ ਗੋਲਡੀ, ਜੋਗਿੰਦਰਪਾਲ ਸ਼ਰਮਾ, ਦਰਸ਼ਨ ਸਿੰਘ, ਅਸ਼ਵਨੀ ਸ਼ਰਮਾ, ਰਾਜੀਵ ਸ਼ਰਮਾ, ਸਵਰਨ ਸਿੰਘ ਬੰਗਾ, ਰਾਮ ਸਿੰਘ ਨਾਮਧਾਰੀ, ਭਜਨ ਲਾਲ, ਰਾਕੇਸ਼ ਕੁੰਦਰਾ, ਅਮਰਜੀਤ ਸਿੰਘ ਕਿਸ਼ਨਪੁਰਾ, ਜਸਵਿੰਦਰ ਸਿੰਘ ਜਾਂਬਾ, ਰਮੇਸ਼ ਪ੍ਰਭਾਕਰ, ਮੋਂਟੀ ਚਾਵਲਾ, ਸੁਖਵਿੰਦਰ ਸ਼ਰਮਾ, ਪਵਨ ਸੂਰੀ, ਨਰੇਸ਼ ਗੁਪਤਾ, ਪ੍ਰਕਾਸ਼ ਸ਼ਰਮਾ, ਲੇਖਰਾਜ ਸ਼ਰਮਾ, ਭੂਲਾ ਸਿੰਘ, ਮੋਹਿੰਦਰ ਸਿੰਘ, ਵਿਪਨ ਸ਼ਰਮਾ, ਡਾਕਟਰ ਡੀ ਐਸ ਸ਼ਰਮਾ ਸਹਿਤ ਅਨਿਯ ਭਕਤਜਨ ਵੀ ਮੌਜੂਦ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਰੇਂਦਰ ਬਾਵਾ ਕੀ ਰਿਪੋਰਟ। ਪਰਿਵਾਰ ਦੇ ਉੱਤੇ ਬਣਾਈ ਰੱਖਣ ਔਰ ਜਿਹੜੀ ਆ ਹਰ ਸਾਲ ਇਹ ਲੰਗਰ ਲਗਾਉਂਦੀ ਹੈ ਔਰ ਜਿਹੜਾ ਕਿ ਲਗਾਤਾਰ 40 ਦਿਨ ਚੱਲਣ ਵਾਲਾ ਹੈ। ਮੈਂ ਆਪਣੇ ਵੱਲੋਂ ਪੰਡਿਤ ਦੀਨ ਦਿਆਲ ਉਪਾਧਿਆਇ ਪੰਜਾਬ ਪ੍ਰਾਂਤ ਵੱਲੋਂ ਇਸ ਪਰਿਵਾਰ ਨੂੰ ਲੱਖ ਲੱਖ ਅੱਜ ਦੇ ਦਿਹਾੜੇ ਦੀ ਸੁਣਾਈ ਦਿੱਤਾ। ਹਰ ਸਾਲ ਦੀ ਤਰ੍ਹਾਂ ਇਹ 14ਵਾਂ ਵਾਰਸ਼ਿਕ ਭੰਡਾਰਾ ਜਲੰਧਰ ਵਿੱਚ ਅਮਰਨਾਥ ਯਾਤਰੀਆਂ ਵਾਸਤੇ ਬਣਾਇਆ ਜਾਂਦਾ ਹੈ ਅਤੇ ਇਸ ਦੇ ਵਿੱਚ ਸਾਰੇ ਯਾਤਰੀ ਜਿਹੜੇ ਕਿ ਦੂਰੋਂ ਆਉਂਦੇ ਨੇ ਔਰ ਇੱਥੇ ਰੁਕ ਕੇ ਲੰਗਰ ਪ੍ਰਸ਼ਾਦ ਛੱਕ ਕੇ ਜਾਂਦੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਜਿਹੜਾ ਕਿ ਇੱਥੇ ਰੁਕਦੇ ਨੇ ਔਰ ਸਾਡੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਇਹ ਲੰਗਰ ਕਿੰਨੇ ਦਿਨ ਲਗਾਤਾਰ ਚੱਲਦਾ ਜੀ? ਇਹ 40-45 ਦਿਨ ਤੱਕ ਘੱਟ ਤੋਂ ਘੱਟ ਚੱਲਦਾ ਜੀ, ਉਹਦਾ ਸਮੀਖਿਆ ਤੱਕ ਵਧਾਇਆ ਵੀ ਜਾ ਸਕਦਾ ਆ, ਲੇਕਿਨ 45-50 ਦਿਨ ਤੋਂ ਘੱਟ ਨਹੀਂ ਚੱਲਦਾ ਜੀ। ਹਰ ਸਾਲ ਦੀ ਤਰ੍ਹਾਂ ਸਾਡਾ 14ਵਾਂ ਵਾਰਸ਼ਿਕ ਭੰਡਾਰਾ
ਸ਼੍ਰੀ ਬਾਬਾ ਈਸ਼ਾਧਾਰੀ ਦੇ ਸਥਾਨ ਤੇ ਸ਼ਿਵ ਵਿਵਾਹ ਦੇ ਨਾਲ ਸ਼ੁਰੂ ਕੀਤਾ ਗਿਆ ਹੈ। ਮੈਂ ਜਿੰਨੀ ਵੀ ਸੰਗਤ ਮੇਰੀਆਂ ਭੈਣਾਂ ਮੇਰੇ ਭਰਾ ਮੈਂ ਨਾਂ ਨਹੀਂ ਲਊਂਗਾ ਕਿਸੇ ਦਾ, ਆਪਣਾ ਕੀਮਤੀ ਟਾਈਮ ਕੱਢ ਕੇ ਸ਼ਿਵ ਭੋਲੇ ਦੇ ਦਰਬਾਰ ਦੇ ਵਿੱਚ ਆਸ਼ੀਰਵਾਦ ਲੈਣ ਆਏ ਨੇ। ਮੈਂ ਸ਼ਿਵ ਭੋਲੇ ਅੱਗੇ ਅਰਦਾਸ ਕਰਾਂਗਾ ਕਿ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਜੋ ਵੀ ਮਨੋਕਾਮਨਾ ਲੈ ਕੇ ਸ਼ਿਵ ਭੋਲੇ ਦੇ ਦਰਬਾਰ ਚ ਆਏ ਨੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਇਹ ਭੰਡਾਰਾ ਸਾਡਾ ਅਮਰਨਾਥ ਯਾਤਰੀਆਂ ਵਾਸਤੇ, ਜਿਹੜੇ ਕਿੱਥੋਂ ਕਿੱਥੋਂ ਚੱਲ ਕੇ ਭੋਲੇ ਦੇ ਦਰਸ਼ਨ ਕਰਨ ਜਾਂਦੇ ਨੇ, ਅਤੇ ਅਸੀਂ ਸਾਡੀ ਸਾਰੀ ਟੀਮ ਉਹਨਾਂ ਦੀ ਸੇਵਾ ਦੇ ਵਿੱਚ ਜਦੋਂ ਪ੍ਰਭੂ ਦੀ ਇੱਛਾ ਹੁੰਦੀ ਹੈ ਜਿੰਨੇ ਦਿਨ ਲਈ ਉਨੇ ਦਿਨ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਸੇਵਾ ਕਰਦੇ ਹਾਂ। ਅਤੇ ਅਸੀਂ ਪਰਮਾਤਮਾ ਅੱਗੇ ਸ਼ਿਵ ਭੋਲੇ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਇਹ ਭੰਡਾਰਾ ਸਾਡਾ ਇੱਦਾਂ ਹੀ ਚੱਲਦਾ ਰਹੇ, ਇੱਦਾਂ ਹੀ ਭੋਲੇ ਸ਼ੰਕਰ ਜੀ ਸਾਨੂੰ ਸਾਡੇ ਵੱਡੇ ਵੀਰ ਸ਼ੀਤਲ ਵਿੱਚ ਜੀ ਦਾ ਹੈ ਜਿਹੜੇ ਦੇਵੀ ਤਲਾਬ ਦੇ ਪ੍ਰਧਾਨ ਵੀ ਨੇ ਅਤੇ ਦੈਨਿਕ ਸਵੇਰਾ ਦੇ ਸੰਪਾਦਕ ਨੇ, ਉਹਨਾਂ ਦੀਆਂ ਟੀਮਾਂ ਆ ਕੇ ਬਾਬਾ ਜੀ ਆਏ ਹੋਏ ਨੇ ਸਾਡੇ ਵਿੱਚ, ਮੇਰੇ ਵੀਰ ਮਨੋਜ ਨੰਨਾ ਜੀ ਵੀ ਆਏ ਨੇ, ਉਹਨਾਂ ਦੀ ਕਿਰਪਾ ਦੇ ਨਾਲ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੀਆਂ ਖਬਰਾਂ ਪਹੁੰਚਾਉਂਦੇ ਨੇ। ਮੈਂ ਸ਼ੀਤਲ ਵਿੱਚ ਦਾ, ਰਜੇਸ਼ ਵਿੱਚ ਜੀ, ਪਰਵਿੰਦਰ ਬਹਿਲ ਜੀ, ਗੁਪਤਾ ਜੀ ਸਾਰਿਆਂ ਦਾ ਬੜਾ ਧੰਨਵਾਦ ਕਰਦਾ। ਜਗਜੀਵਨ ਮਲਹੋਤਰਾ ਆਪਣੀ ਸੰਸਾਰਿਕ ਯਾਤਰਾ ਪੂਰਨ ਕਰ ਪ੍ਰਭੂ ਚਰਨੋਂ ਮੇਂ ਵਿਲੀਨ ਹੋ ਗਏ ਹੈ। ਉਨਕੀ ਆਤਮਿਕ ਸ਼ਾਂਤੀ ਹੇਤੁ ਸ਼ਰਧਾਂਜਲੀ ਸਭਾ ਕਾ ਆਯੋਜਨ ਗੀਤਾ ਮੰਦਿਰ ਅਰਬਨ ਅਸਟੇਟ ਫੇਜ਼ 1 ਮੇਂ ਕੀਆ ਗਿਆ। ਇਸ ਮੌਕੇ ਪਰ ਪੰਡਿਤ ਗੁਲਸ਼ਨ ਸ਼ਰਮਾ ਦੁਆਰਾ ਗੁਰੂ ਪ੍ਰਾਣ ਜੀ ਕੇ ਪਾਠ ਕਾ ਭੋਗ ਡਾਲਕਰ ਸਵਰਗੀ ਜਗਜੀਵਨ ਮਲਹੋਤਰਾ ਕੀ ਆਤਮਿਕ ਸ਼ਾਂਤੀ ਹੇਤੁ ਪ੍ਰਾਰਥਨਾ ਕੀ ਗਈ। ਇਸ ਮੌਕੇ ਪਰ ਪੂਰਵ ਵਿਧਾਇਕ ਕੇ ਡੀ ਭੰਡਾਰੀ, ਤਰਨਜੀਤ ਸਿੰਘ ਭਸੀਨ, ਪ੍ਰਸਿੱਧ ਉਦਯੋਗਪਤੀ ਨਰਿੰਦਰ ਸਿੰਘ ਸੱਗੂ ਵ ਪਰਿਵਾਰਿਕ ਸਦੱਸਿਓ ਮੇਂ ਪਤਨੀ ਸਰੀਤਾ ਮਲਹੋਤਰਾ, ਅਮਿਤ ਮਲਹੋਤਰਾ, ਚਰਨਜੀਤ ਚਿੰਟੂ, ਸ਼ਿਵਾਨੀ, ਵਿਨੋਦ ਚੋਪੜਾ ਸਹਿਤ ਸ਼ਹਿਰ ਕੇ ਧਾਰਮਿਕ, ਸਮਾਜਿਕ, ਵਪਾਰਿਕ ਔਰ ਰਾਜਨੀਤਿਕ ਵਰਗ ਸੇ ਜੁੜੇ ਲੋਗੋਂ ਨੇ ਪਹੁੰਚ ਕਰ ਸਵਰਗੀ ਜਗਜੀਵਨ ਮਲਹੋਤਰਾ ਕੋ ਭਾਵਭਿੰਨੀ ਸ਼ਰਧਾਂਜਲੀ ਅਰਪਿਤ ਕੀ। ਅਗਰ ਫਲਗੋਏ ਨੇ ਅੰਮੀ ਦੀ ਬਿਹੇਵੇ ਜਾ ਕੇ ਤੁਸੀਂ ਕਰਮ ਕਰਵਾਣਾ, ਉੱਥੇ ਜਿੰਤੋ ਜੀ 16 ਮਿੰਟ ਲੱਗਦੇ ਆ, ਉੱਥੇ 16 ਦਿਨ ਲੱਗੇ ਆ। ਜ਼ਿੰਦਗੀ ਵਿੱਚ ਇੱਕ ਗੱਲ ਧਿਆਨ ਰੱਖਣਾ, ਪਿਤਰੀਆਂ ਦਾ ਦਾਨ ਲੈਣਾ ਕੋਈ ਸੌਖਾ ਕੰਮ ਨਹੀਂ ਹੈ। ਜੈਸਾ ਅੰਨ ਹੈ ਵੈਸਾ ਮਨ ਨੇ, ਅਗਰ ਤੁਸੀਂ ਕਰਮ ਕਰੋਗੇ ਤੇ ਦਾਨ ਦੇ ਅਧਿਕਾਰੀ ਹੋ। ਅੰਧ ਵਿਸ਼ਵਾਸ ਵਿੱਚ ਪਾ ਕੇ ਦਾਨ ਲਓਗੇ ਉਹ ਦੁੱਖਾਂ ਦੇ ਲੰਗਰ ਦਾ ਅਧਿਕਾਰੀ ਹੈ। ਇਹ ਗਰਭ ਪ੍ਰਾਣ ਦੇ ਵਿੱਚ ਜਿਹੜਾ ਸੁੰਦਰ ਸ਼ਬਦਾਂ ਦੇ ਵਿੱਚ ਲਿਖਿਆ ਹੋਇਆ ਹੈ, ਉਸ ਤੋਂ ਬਾਅਦ ਆਪਣੇ ਘਰ ਵਿੱਚ 15-16-17 ਦਿਨਾਂ ਵਿੱਚ ਹਵਨ ਕਰਵਾਉਣਾ। ਸ਼ੁੱਧੀ ਵਾਸਤੇ ਪਰਮਾਤਮਾ ਦੀ ਇੱਕ ਬੇਨਤੀ ਕਰਨਾ ਕਿ ਹੇ ਪ੍ਰਭੂ ਵਾਹਿਗੁਰੂ ਅਕਾਲ ਪੁਰਖ, ਸਾਡੇ ਪਿਤਾ ਜੀ ਪ੍ਰਭੂ ਦੇ ਚਰਨਾਂ ਵਿੱਚ, ਅਕਾਲ ਪੁਰਖ ਦੇ ਚਰਨਾਂ ਵਿੱਚ, ਪਿਤਰੀਆਂ ਦੇ ਚਰਨਾਂ ਵਿੱਚ ਜਾ ਕੇ ਉਪਸਥਿਤ ਹੋ ਜਾਏ ਔਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣਾ ਰਹੇ। ਦੇਖੋ ਜਾਣਾ ਸਭ ਨਹੀਂ, ਕੋਈ 4 ਦਿਨ ਪਹਿਲੇ ਜਾ ਰਿਹਾ ਹੈ ਔਰ ਕੋਈ 4 ਦਿਨ ਬਾਅਦ ਦੇ ਵਿੱਚ ਜਾ ਰਿਹਾ ਹੈ। ਲੇਕਿਨ ਇੱਕ ਸ਼ਬਦ ਕਿਹਾ ਹੈ, ਮਨ ਨੀਵਾ ਮਤ ਉੱਚੀ। ਜਿਸ ਬੰਦੇ ਦੀ ਸੋਚ ਉੱਚੀ ਹੈ ਉਹ ਪਰਮਾਤਮਾ ਨੂੰ ਪ੍ਰਾਪਤ ਕਰਨ ਦਾ
ਅਧਿਕਾਰੀ ਹੈ। ਦੇਖੋ ਅਭਿਸ਼ੇਕ, ਜਿੰਨਾ ਦਰਖਤ ਨੀਵੇਂ ਹੁੰਦਾ ਹੈ ਓਨਾ ਫਲ ਦਿੰਦਾ। ਤੁਸੀਂ ਦਿਨ ਬ ਦਿਨ ਨੀਵੇਂ ਹੁੰਦੇ ਜਾਣਾ। ਕੁਮਾਰ ਅਸ਼ੋਕ ਕਹਿ ਵੀ ਦੇਵੇ ਨਾਲੇ ਚੱਕ ਲਓ ਸ਼ਕਤੀ। ਆਦਰਣੀ ਮਹਾਨੁਭਾਵ, ਅੱਜ ਅਸੀਂ ਸਾਰੇ ਸਾਡੇ ਬਹੁਤ ਹੀ ਸਤਿਕਾਰਿਤ ਜੀਵ ਜੀਵਨ ਗੁਰਦੁਆਰਾ ਸਾਹਿਬ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਮੌਤ ਹੀ ਜੀਵਨ ਦਾ ਅਟਲ ਸੱਚ, ਜੋ ਵੀ ਪ੍ਰਾਣੀ ਸੰਸਾਰ ਜਾਂਦਾ ਉਹਨੇ ਇੱਕ ਨਾ ਇੱਕ ਜਾਣਾ ਹੀ ਹੈ। ਪਾਣੀ ਦਾ ਫਰਮਾਨ ਹੈ, ਮਰਨ ਲਖਾਏ ਮੰਦਰ ਜਾਏ। ਇਨਸਾਨ ਦੀ ਕਿੰਨੀ ਅੱਜ ਹੋਏਗੀ, ਇਨਸਾਨ ਨੇ ਕੀ ਕਰਮ ਕਰਨਾ ਹੈ, ਇਨਸਾਨ ਦਾ ਕੀ ਭਾਗ ਹੋਏਗਾ, ਇਹ ਸਾਰੀਆਂ ਚੀਜ਼ਾਂ ਜਨਮ ਤੋਂ ਪਹਿਲਾਂ ਨਿਸ਼ਚਿਤ ਹੁੰਦੀਆਂ। ਲੇਕਿਨ ਕੁਛ ਇਨਸਾਨ ਆਪਣੇ ਕਰਮਾਂ ਰਾਹੀਂ, ਆਪਣੇ ਸੁਭਾਅ ਰਾਹੀਂ ਜਾਂ ਆਪਣੀ ਔਲਾਦ ਰਾਹੀਂ ਇੱਦਾਂ ਚਾਪਾਂ ਛੱਡ ਜਾਂਦੇ ਹਨ ਜਿਹੜੇ ਕਿ ਕਾਇਮਿਕ ਹੁੰਦੀਆਂ। ਸਾਡੇ ਵਿੱਚੋਂ ਇੱਕ ਬਹੁਤ ਹੀ ਨੇਕ ਕਰਮ ਯੋਗੀ ਦਾਨਿਸ਼ਮੰਦ ਇਨਸਾਨ ਗੁਰਦੁਆਰਾ ਸਾਹਿਬ ਚਲੇ ਗਏ ਆ, ਲੇਕਿਨ ਉਹਨਾਂ ਦੇ ਕੀਤੇ ਕੰਮ ਸਾਨੂੰ ਹਮੇਸ਼ਾ ਦਾ ਯਾਦ ਦਿਲਾਉਣਗੇ। ਮੇਰਾ ਗੁਰਦੁਆਰਾ ਸਾਹਿਬ ਦੇ ਨਾਲ ਲਗਭਗ 17 ਸਾਲ ਤੋਂ ਸੰਬੰਧ ਹੈ। ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰੀ MLA ਬਣਿਆ ਅਤੇ ਉਦੈਪੁਰ ਦੇ ਵਿੱਚ ਇਹਨਾਂ ਦੀ ਦਸਤੀ ਸੀ, ਇਹਨਾਂ ਦਾ ਬੇਟਾ ਅਮਿਤ ਹੁਸੈਨ ਸਾਹਿਬ, ਇਹ ਸਾਰੇ ਲੋਕ ਦੇਖੋ ਆਏ ਸਾਡੇ ਇਸ ਇਲਾਕੇ ਨੂੰ ਇੰਡਸਟਰੀਅਲ ਜ਼ੋਨ ਘੋਸ਼ਿਤ ਕਰਾਓ, ਉੱਥੇ ਸਾਰੇ ਸੜਕਾਂ ਦਾ ਸੀਵਰੇਜ ਦਾ ਕੰਮ ਕਰਾਓ। ਔਰ ਅਬ ਅੰਤ ਮੇਂ ਹਲਚਲ ਕੀ ਗਤੀਵਿਧੀਆਂ ਪਰ ਇੱਕ ਨਜ਼ਰ ਫਿਰ ਸੇ। ਅੰਮ੍ਰਿਤਸਰ ਕੇ ਕੋਟ ਰੋਡ ਪਰ ਤੜਕਸਾਰ 4 ਲੁਟੇਰੋ ਨੇ ਇੱਕ ਵਪਾਰੀ ਕੇ ਘਰ ਮੇਂ ਲੂਟ ਕੀ ਘਟਨਾ ਕੋ ਦਿਆ ਅੰਜਾਮ। 1 ਕਰੋੜ ਕੀ ਨਕਦੀ, 3 ਕਿਲੋ ਸੋਨਾ ਲੂਟ ਹੋਏ ਫਰਾਰ। ਅੰਮ੍ਰਿਤਸਰ ਕੇ ਥਾਣਾ ਰਣਜੀਤ ਅਵੈਨਿਊ ਮੇਂ ਇੱਕ ਰੈਸਟੋਰੈਂਟ ਮੇਂ ਗੋਲੀਆਂ ਚਲਾਨੇ ਕੇ ਮਾਮਲੇ ਮੇਂ 5 ਆਰੋਪੀਓਂ ਕੋ ਕੀਆ ਕਾਬੂ। ਰਿਮਾਂਡ ਪਰ ਲੇਕਰ ਕੀ ਜਾਏਗੀ ਪੁੱਛਤਾਛ। ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਪਰ ਪੰਜਾਬ ਪੁਲਿਸ ਨੇ ਰਾਜ ਕੇ 10 ਵਿਭਿੰਨ ਸਥਾਨੋਂ ਪਰ ਡਰੱਗ ਨਸ਼ਟ ਕਰਨੇ ਕੀ ਆਯੋਜਿਤ ਕੀ ਕਾਰਜਕ੍ਰਮ। 83 ਕਿਲੋਗ੍ਰਾਮ ਹੈਰੋਇਨ, 3,557 ਕਿਲੋਗ੍ਰਾਮ ਅਫੀਮ, 4,50,000 ਕੈਪਸੂਲ ਵ ਨਸ਼ੀਲੀ ਗੋਲੀਆਂ ਕੀ ਨਸ਼ਟ। ਇਸਕੇ ਸਾਥ ਹੀ ਅਬ ਤੱਕ ਕੀ ਗਤੀਵਿਧੀਆਂ ਸਮਾਪਤ ਹੋਤੀ ਹੈਂ ਔਰ ਤਾਜ਼ਾ ਜਾਣਕਾਰੀ ਕੇ ਲੀਏ ਦੇਖਤੇ ਰਹੀਏ ਹਲਚਲ।